मैं तेन भी वारी आख्या मेरा पुत्र नाता करते आए मसीह ते छोरां दे नाल रल के बहाना ऐदू वेखे ना विच जुआ पवाई वदा तू है नहीं मर बेलिया नाल बाणा तो हुंदा है बेलिया नाल बणोंदा वखरा अपना उथे गट्टू घट बैठा कर ते साइड ते बैठा कर वड्डा सारा तू बाल त नहु ना होण ओके गट्टू सारे नु नंद वे थापी तू बाहर करे के जे मजबूरी होंदी है बाणा की करा मैं की करा मैं हुण हां अगू बहाने ना ढूंढे कर मैनू कावड़ चढ़दी इन्ना गल्ला तू सारे दे बाल सुथरे सुथरे ते साफ साफ वधे होंदे ते तू एक कहीं माल मलू दोया वधोंदा एक जात सिर एक जात टिका चा ई मेरी नजर नु भजाई खलोता है जिवे मैं ता 16 साल दी बच्ची हां खच दी खच ना होवे ता ऐथे हुण मैं टका लिया है बस टका लिया आराम नाल रहया कर मेरा शौक आई मैं तेरे वाल वड्डे कराई आकार करे से तो मैं कौन करा सकसा हूं नहीं ना? नहीं अम्मी मुन मेन वाला तंग करना ऐ जे करना खंडूरे मारने खंडूरे मारने ना बोल मैं तेरी हरकतां तेरे नाल ऐदू वेख ऐदू ऐदू वी वारी आख्या नाता करते आ रेत च दूर रहया कर आ सिर भरींदा वेंदा तेरा जुआ नाल मैं अंजे जुआ नु अगना भाई हे गद्दी बड़ी करो दाड़े वाड़ जांदे मैं की नंद वेंदा यार बड़ी करो उठी खलो तू का शाह चाला चूल्हे च सुहा काढ़ो हां जी ते साट जाके ते मैं उठी के ते कोई टुक्कर दी कर लावा ते उत्थो तोरियां मैं वेख आउनी जे कर खलियां ना अज वेखो के दो विच वसल पा के ते अज वे पका लेने आज तक कोई नहीं मेरा चक्कर ही कोई नहीं लगा हां किदे अब बाहर शहर दा कोई सब्जी सब्जी ले आवा हां जी हां जी राती तेरा मरना होंदा तू मुड़ू भाजी तू सिवा खांदा रहूं तेरी ता सारी नसारी जेड़ी आईए दे यान सोड़ा दे मरे हो सुड़दे सुड़दे ही मर गई तेरा सिर इथा भला अम्मी मैंने एक गल दसो के मैं सोच सोच के पागल हो गया तेरा प्यो पागल होके मर गया तो तू की पागल होना है नहीं अम्मी जी सोचना ही रहना है मैं सोचता हूँ भाई अब्बू और यानू मरे हुए कितने दिन हो गए दिन के साल हो गए हाँ कितने साल हो गए ती मूल सी की दुखान दे पे यार ना मेरी माँ कमेंदी है ना कितने नौकरी लगी हुई पता नहीं मूल सी की दुखान दे यार ते के मतलब खांदे पे हैं अल्लाह देंदा पे खांदे पे हैं ए तेन कहीं गल की थी ए गल से नहीं किसी मैं सोचिया नाले मैं मसीत गयो बेली आख्या तेरी माँ कदी नौकरी तो नहीं करें दी जे भरी बदी आंदी पैसे आंदी मैं के नहीं पता नहीं किदू आ जांदे अम्मी मैं दें दी तो मैं लाइक चकल चकल लाई रख मैं फजूल बेली भी तेरे हैं चकल चकल लाए हुए हैं बस वैसे अम्मी हम है कोई ना वैसे अम्मी जी गाल कितनी है ना कावलो ना गाल कितनी है अल्लाह अल्लाह माजरात माजरात जिन्ना तो कोई नहीं होता अल्लाह दी साथ होता मदद करने वाला थे अल्लाह दित्ती जानता थे खांदे पाए हैं एक के लिए गाल तगाली चाले हो रहा मेरे यार बेशक अच्छा अम्मी जी माजरात गाल निकल गई है मुंह से नहीं मुंह विच निकल नानू आखो आडा की मतलब है आखा सी जिदू खांदे जो करदे हैं किसे दा कदी ऐसा भी किसे दे घर दे में छाती मारी गई नहीं ये संजर मुला की आदत बन गई है गल्ला मारन दी तबा वण दे कर करन दी हां जे मैं किसे आके तो मैं अगले तोडे घर लाके खाने मुला पे चुप हो जाते हैं अच्छा मैं जी नाराज ना हुआ कोई नहीं नाराज मेरा पुत्तर शुक्र है नाराज नहीं हो नहीं तो या मेहरबानी की थी करा मुलाक दी गल्ला दे विच आवण दी काई नहीं लोड़ ठीक है थौला रखया कर एडा खाए एडा ही रहो वड्डा बनन दी कोशिश ना कर ठीक है पता है बे मैं तेनु आनी के तू ऐसे मुलाक तो दूर रहो तेनु किसे दी लोड़ कंदे तू मोड़ी ना मुलाक दिया मनता से मोड़ी से मुलाक दे वेचे वड़दा पे नहीं अम्मी जी वैसे बेली मोल आख्या जे मैं आके बिजा के मां को पूछता भाई मोल तो मोड़ की सोचा बे मैं किदू ले आओ मैं आके भाई मेरी मां मोल नौकरी करें दी है जेड़ा मेरा पुत्र जिस तमरो मार वेंदा है ना मैं तो दसना तने मुचान दी जी लेकिन तैनू पता होना चाहिए कल तई तू को पूछे तो तैनू अब जवाब देने का हल आंदा होवे बिल्कुल जिन्ना दा मरोद मार वेंदा ना मेरा पुत्र हां जी पुछो दिन ना मुलोक मदद करेंदा रंडण करके बिल्कुल हां समझ आ गई है उस नाल मेरा गुजारा मैं ना चांदी बताई पता लगे तो तेरा दिल दुख पी लोवे अच्छा अम्मी सी तुसी रंडण होयो कि बेवा होयो मैं वही समझ नहीं आई इक्का गल ले मरो तो मर जावे तो रंडे नहीं हुआ होंगी तो बेवा ही हुआ होंगी के हूं समझ आ गई मैं तो खुद की पा गया रंडे तो मरो तो अंदर जिन समानी मरो मेरा प्यो बहुत हो यार समानी रंडे नो वैंदी है मेरा पुत्र मरा मर जावे था पता ही तेरे प्यो दे इलाज वास्ते मेरा पुत्र मैं कितने धक्के खाते ना कोई पीर छड़या ना फकीर छड़या ना कोई जिथे किसे दस्या उठाई लाए गई बस ओ दी अपनी किस्मत तो ना बचना
ਪਿੱਛੋਂ ਰੜੀਆਂ ਸਾੜੀਆਂ ਵੀ ਘੱਟ ਗਿਆ ਜਿਹੜੀ ਕਸ਼ਹਾ ਆਪਣੀ ਵੇਸ਼ ਕੱਢੀ ਤੇ ਉਹਦੀ ਜਾਨ ਬਚੇਂਦੀ ਗਈ ਆ। ਇਹ ਨਾ ਪਤਾ ਵੀ ਉਸ ਮਰਨਾ ਹੀ ਮਰਨਾ ਉਹਦੀ ਲਿਖੀ ਤਨੀ ਇੱਕ ਪਈ ਹੈ ਕੋਈ ਲਹੂ ਜੋੜ ਤੇਰੇ ਕਣਕਾ ਸ਼ਰਾ ਬਚਾ ਸਕੀ ਤੇ ਜੋੜ ਸਕੀ ਮੈਂ ਅੱਲਾ ਤੂੰ ਗੇਟ ਫੇਰ ਦੇਖੀ ਤਾਂ ਅੱਲਾ ਦੇ ਹੁਕਮ ਨਾਲ ਦੇ ਮੇਰਾ ਪੁੱਤਰ ਤੇ ਤੂੰ ਨਾ ਇਸ ਦੇ ਇਸ ਗੱਲਾਂ ਇਹ ਬੰਦੇ ਹਨ ਸ਼ੈਤਾਨ ਬਿਲਕੁਲ ਇਹ ਸ਼ੈਤਾਨੀ ਲਾਈ ਵਦੇ ਹੁੰਦੇ ਨਾ ਤੇ ਆਲੇ ਮੈਨੂੰ ਰ ਮੇਰਾ ਫੋਨ ਵੇ ਦਾਤੇ ਨੂੰ ਇੱਕ ਪਾਸੇ ਦੰਦੇ ਹੁੰਦੇ ਨਾ ਮੁਲਕ ਨੂੰ ਦੋ ਪਾਸੇ ਦੰਦੇ ਹੁੰਦੇ ਇਹਨਾਂ ਨੂੰ ਤਾਂ ਦਾ ਪਾਸੇ ਦੰਦੇ ਨੇ ਕਿਦੂ ਵੀ ਨਹੀਂ ਖਲਾਉਂਦੇ ਪਏ ਇਸ ਮੁਲਕ ਤਾਂ ਜ਼ਲੀਲ ਤੇ ਤੰਗ ਕਰ ਲਿਆ ਮੈਨੂੰ ਉਥੋਂ ਪਾਣੀ ਪਾ ਦੇ ਮੈਂ ਤੇਰੀ ਖਾਤ ਧੋ ਲਵਾਂ ਤੇ ਜਾ ਸੁਆਈ ਬਾਰ ਸਾਟਾ ਉਠੀਵਾ ਮੈਂ ਵਾ ਕਿਹੜੀ ਬੱਕਰੀ ਨਾ ਦੇ ਸਜਣੀ ਇਹ ਗੱਲਾਂ ਕਰੇਂਦਾ ਪਿਆ ਤੇ ਉਹ ਜੀ ਹੁਣ ਲਾ ਮੇਰੇ ਬਾਲ ਦੇ ਜ਼ਹਿਨ ਭੜਕਾਉਣ ਲੱਗ ਗਿਆ ਮੈਨੂੰ ਕੁਝ ਨਾ ਭਲਾ ਹੋਵੇ ਇਸ ਮੁਲਕ ਦਾ ਕਿਦਾਂ ਹੀ ਉਹਨੇ ਜੀਵਨ ਦੇ ਲਓ ਮਰ ਮਗਰੋਂ ਲੈ ਗਿਆ ਮੈਂ ਹੁਣ ਕੇ ਬਾ ਪਿੱਛੇ ਹਾਂ ਪੂਰੀ ਗੱਤੀ ਰੱਖ ਪਾਣੀ ਠੱਗਾ ਹੈ ਨਾ ਉਹਨਾਂ ਨੇ ਇਹ ਗੱਲ ਕੀਤੀ ਕਰ ਅੱਕ ਦੀ ਸਾਡਾ ਘਰ ਵੇਖਿਆ ਨਹੀਂ ਹਾਂ ਅਹੀਂ ਬੇਸ਼ੱਕ ਦੁੱਧ ਵੀਟ ਕਿਤੇ ਪਾ ਲਵਨ ਐਡਾ ਸੋਹਣਾ ਮੈਂ ਘਰ ਬਣਾਇਆ ਹੋਇਆ ਅੱਜ ਸਾਡੀ ਮਾਂ ਦੇ ਅੱਖ ਜਿਹੜਾ ਨਾ ਅੱਲਾ ਦਿੱਤੋ ਨੇ ਹੱਥ ਤੇ ਆਖੋ ਆਪਣਾ ਘਰ ਸੰਭਾਲ ਕੇ ਬੈਠੀ ਹੈ ਬਿਲਕੁਲ ਕੁਆੜੀਆਂ ਮਾਂ ਮਾਰ ਨਹੀਂ ਕਾਇ ਕੀ ਦਾਈ ਤੇ ਕਾਇ ਕੀ ਦਾਈ ਹਾਂ ਖਬਰਦਾਰ ਅੱਜ ਤੋਂ ਬਾਅਦ ਤੋਂ ਕੋ ਮੇਰੇ ਤੇ ਇਹੋ ਜਿਹਾ ਸਵਾਲ ਕੀਤਾ ਮੁਤਾਰ ਮੈਂ ਤੇਰੇ ਉੱਤੇ ਬੰਨ ਸਕਣੀ ਕਿ ਮੈਂ ਅੰਦਾ ਨਹੀਂ ਕਹਿੰਦਾ ਮੁਤਾਰ ਕੋਣ ਪੜੀ ਮੈਂ ਬਾਜ ਮੈਣਾ ਕੀ ਕਰਾਂ ਜੇ ਡਾਚਾ ਹੁੰਦੀ ਜਾਂਦੀ ਆ ਬਾਲ ਨਹੀਂ ਜੋ ਜੀਆਂ ਗੱਲਾਂ ਦਾ ਨਾ ਪਤਾ ਲੱਗੇ ਕਿ ਕੰਜੂਰ ਮੁਲਕ ਖਲੋਂਦਾ ਹੀ ਨਹੀਂ ਪਿਆ ਕੰਜੂਰ ਮੁਲਕ ਕਾਈ ਨਾ ਕਾਈ ਤੀਲੀ ਲਾਈ ਹੋਈ ਇਹਨੇ ਮੇਰੇ ਬਾਲ ਨੂੰ ਕਿਸੇ ਦੀ ਵਾਰ ਉਹਦੇ ਆਵਣ ਵਾਲਾ ਕਿ ਇਸ ਮੇਰੇ ਪੁੱਤਰ ਮੇਰੀ ਗਿਰੇਬਾਨ ਫੜ ਕੇ ਪੁੱਛਣਾ ਕਿ ਦੱਸ ਇਹ ਪੈਸਾ ਕਿਦੂ ਆਉਂਦਾ ਪਿਆ ਆਈਫੋਨ ਮੈਂ ਚਮਲ ਬਣਾ ਲਿਆ ਇਹ ਜਿਹੜਾ ਨਾ ਹੁਣ ਮੈਨੂੰ ਵੀ ਹੱਥ ਥੋੜਾ ਜਿਹਾ ਪੁੰਜਣਾ ਪਾਏ ਗਿਆ ਕੀ ਕਰਾਂ ਮੈਂ ਇਹਦੀ ਤਾਂ ਨਹੀਂ ਨਹੀਂ ਬਦੀ ਮੇਰੇ ਤੇ ਇਹ ਤਾਂ ਨਹੀਂ ਗੁਜ਼ਾਰਾ ਹੋਣ ਅਗਲੇ ਦੇ ਪਈ ਬੋਲ ਲਈ ਬੱਖੀ ਅੱਖੇ ਹਾਵਣ ਬਾੜੀ ਮਰੋ ਜੋ ਮੋਇਆ ਹੋਇਆ ਤਾਂ ਮੁੜ ਤੂੰ ਕਿਉਂ ਮੇਕਅਪ ਕਰ ਨੂੰ ਦੁਰਗਾ ਚ ਦੀ ਗਾਈ ਮਰੋ ਤਾਂ ਮੋਇਆ ਮੇਰਾ ਦਿਲ ਨੇ ਥੋੜੀ ਮਰ ਗਿਆ ਚਗਲ ਜਾਣ ਦੀ ਨਾ ਹੋਵੇ ਤਾਂ ਆਪਣੇ ਦਿਲ ਨੂੰ ਬੰਦਾ ਲਾਲਚੇ ਨਾ ਲਾਵੇ ਤੇ ਨਾ ਟਿਕਾਣੇ ਲਾਵੇ ਨਿਕਾਹ ਕਰੋ ਤਾਂ ਭੈੜਾ ਜੀ ਕਿਸੇ ਨਾਲ ਤਲਾਕ ਰੱਖੋ ਤਾਂ ਭੈੜੇ ਬਾਈ ਔਰਤ ਦੀ ਤਾਂ ਜ਼ਿੰਦਗੀ ਕਾਇ ਨਹੀਂ ਹੱਦ ਹੋ ਗਈ ਹੈ ਆਪਣਾ ਰੂਹ ਵੀ ਤਾਂ ਰਾਜ਼ੀ ਰੱਖਣਾ ਹੁੰਦਾ ਹੱਦ ਹੋ ਖਰਾਬੀ ਨਿੱਕਾ ਜਿਹਾ ਬਾਲ ਹੈ ਮੈਂ ਕਿਤੇ ਲੈ ਕੇ ਮਰ ਵੰਜੂ ਉਹਨੂੰ ਲੈ ਕੇ ਮੈਂ ਘਰ ਨਾ ਚਲਾਵਾਂ ਮੈਂ ਵੀ ਤਾਂ ਆਪਣਾ ਗੁਜ਼ਾਰਾ ਕਰਨਾ ਹੋਏ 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 ਮਿੱਟੀ ਨਾਲ ਬੰਦਾ ਮਿੱਟੀ ਹੋ ਬੰਦਾ ਜੇ ਕਿਸੇ ਲਈ ਨਾ ਧੋ ਕੇ ਤੇਰੀ ਚੇਂਜ ਰੱਤੀ ਕਰ ਲਾਉ ਮੁਲਕ ਹਲਕਾ ਕੰਜੂਰ ਮਗਰ ਲੱਗ ਗਿਆ ਮੇਰੇ ਹੋਏ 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 ਕੁਝ ਨਾ ਭਲਾ ਉਹਨੇ ਜੁਨਾਬ ਹੀ ਜਿੱਥੇ ਮੈਨੂੰ ਅੱਜ ਕਣ ਨਹੀਂ ਪੈ ਦੇਂਦੇ ਤੇ ਆਰਾਮ ਨਹੀਂ ਪੈ ਕਰਨ ਦੇਂਦੇ ਚੁੱਕੀਆਂ ਇੱਥੇ ਮੈਂ ਨੌਕਰਾਣੀਆਂ ਰੱਖੀਆਂ ਜਿਹੜੀਆਂ ਮੇਰਾ ਘਰ ਪਈਆਂ ਕੁੰਜਦੀਆਂ ਬਸ ਮੁਲਖਾਂ ਨੂੰ ਪੀੜ ਵੜੀ ਹੋਈ ਹੈ ਵੀ ਇਹ ਤਾਂ ਇਹਦੀ ਵੇਖ ਇੱਕ ਬਾਲ ਲਾ ਕੇ ਤੇ ਅਸੀਂ ਜਿੱਥੇ ਸੱਪਰ ਫੁੱਲ ਹੋ ਕੇ ਬੈਠੀ ਹੈ ਇਦੂ ਵੇਖ ਲਾ ਖਲੋਂਦਾ ਨਹੀਂ ਮੁਲਕ ਪਿਆ ਦਰ ਕੰਜੋਰ ਮਿਲੋਖ ਮੈਂ ਤਾਂ ਕਦੀ ਕਿਸੇ ਦੇ ਮੂੰਹ ਵਿੱਚ ਹੀ ਨਹੀਂ ਮੁਤਰਾ ਤਾਂ ਕਦੀ ਕਿਸੇ ਵੱਲ ਇਸੇ ਤੂੰ ਗਈ ਨਾ ਲੋਕਾਂ ਦੇ ਤਾਂ ਚਵਾੜ ਹੀ ਨਹੀਂ ਮੁੱਕਦੇ ਤਾਂ ਗੱਲਾਂ ਹੀ ਨਹੀਂ ਮੁੱਕਦੀਆਂ ਹਾਏ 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 ਸਹੀ ਆਥਾਈ ਮੈਨੂੰ ਉਹ ਤੂੰ ਜ਼ਰੀ ਕੱਜਲ ਦੀ ਨਾ ਪਿੱਛਾ ਹੀ ਲੈਣ ਛਿੱਕ ਕੇ ਟੋਰੀ ਕਰ ਨਜ਼ਰ ਨਾ ਲੱਗ ਸੀ ਆ ਆਪ ਮਰ ਗਿਆ ਮੋਇਆ ਤੇ ਮੈਨੂੰ ਗੱਤ ਗਿਆ ਅਜ਼ਾਬਾਂ ਦੇ ਵਿੱਚ ਇੱਦਾਂ ਨੂੰ ਚੰਗਾ ਹੋਇਆ ਬਿਮਾਰ ਦੀ ਘਰ ਕਰਕੇ ਰੜੀ ਨਿਕਲੀ ਪਈ ਆ ਘਰ ਦੀਆਂ ਵੀ ਚਿੱਟੀਆਂ ਰੜੀਆਂ ਕਰ ਗਈ ਨਾ ਮੇਰੇ ਕੱਚ ਸੋਨੇ ਦੀ ਤਾਂ ਤਾਂ ਬੱਚੀ ਗਈ ਨਾ ਮੇਰਾ ਕੋਈ ਕਸ਼ਾ ਚੱਜ ਦੀ ਬੱਚੀ ਕੀ ਆ ਬੱਗਲ ਬਚ ਗਿਆ ਤੇ ਆ ਦੋ ਖੰਡਰ ਰਹਿ ਗਏ ਹੋਰ ਕਸ਼ ਨਾ ਬਣਾਵਾ ਅੱਲਾ ਜ਼ਿੰਦਗੀ ਕਰੇ ਮੇਰੇ ਪੁੱਤਰ ਦੀ ਮੈਂ ਕਿਹੜਾ ਨਿਕਾਹ ਕਰੇਂਦੀ ਪਈ ਆ ਆਪਣੀ ਜਿਹੜੀ ਕਸ਼ਾ ਉਹ ਜੋੜ ਕੇ ਤੇ ਆਪਣੇ ਪੁੱਤਰ ਦੇ ਵਾਸਤੇ ਕਸ਼ਾ ਬਣਾਈ ਸਾਂ ਕੱਲ ਨੂੰ ਇਹ ਵੀ ਪਰਨੀ ਗਿਆ ਵੱਖਰਾ ਹੋ ਗਿਆ ਬਹਿ ਗਿਆ ਤਾਂ ਆਪਣਾ ਇਤਨਾ ਕੁ ਤਾਂ ਹੋ ਤਗਾਰੀ ਸਹੀ ਸੱਟ ਆਇਆ ਮਾਂ ਤਗਾਰੀ ਕਿਤੇ ਸੱਟ ਆਇਆ ਓ ਨਾਰ ਘਰ ਦੇ ਰੱਖੀ ਮੂੰਹ ਚ ਨਿਕਲ ਗਿਆ ਗੰਦਾ ਮੂੰਹ ਹੋਇਆ ਪਿਓ ਆਰ ਘਰ ਦੀਆਂ ਰੜੀਆਂ ਹੀ ਕੱਢਣੀਆਂ ਹਨ ਨਾ ਅਖੇ ਮੈਂ ਤਗਾਰੀ ਵੀ ਸੱਟ ਆਇਆ ਇਹੋ ਕੰਮ ਰਹਿ ਗਿਆ ਆ ਹੋਰ ਕੋਈ ਨੂੰ ਕੁੱਤਾ ਨਾ ਹੋਵੇ ਤਾਂ ਕੁੱਤਾ ਅੰਮੀ ਜੀ ਬਾਰੀ ਬਾਰੀ ਵਾਗਾ ਉੱਥੇ ਜਾ ਕੇ ਟਾਂਡੇ ਚੋਣ ਕੇ ਲਾਇਆ ਥੱਬੀ ਸਾਰੀ ਹੁਣ ਇਹ ਥੋੜੇ ਜਿਹਾ ਪਹਿਨੇ ਤਾਂ ਰਾਤੀ ਮੱਸੇ ਕੁੰਨੀ ਚੱਕ ਚੜ ਜਾ ਸੀ ਤੇ ਤੰਦੂਰੀ ਤਾਵਣੀ ਹੈ ਠੀਕ ਹੈ ਮੇਰੀ ਇਹ ਖਬਰਦਾਰ ਅੱਜ ਤੋਂ ਬਾਅਦ ਕਿਸੇ ਭੈੜੇ ਛੋਰਾ ਨਾਲ ਤੇ ਸਕੰਜਰ ਮੁਲਖ ਨੂੰ ਤੋਂ ਸਲਾਮ ਦਿੱਤਾ ਤਾਂ ਕਾਈ ਨਹੀਂ ਲੋੜ ਇਸ ਨਹੀਂ ਹੋ ਜੇ ਮੁਲਖ ਦੀ ਸਾਨੂੰ ਆਪਣੇ ਕੰਮ ਨਾਲ ਕੰਮ ਰੱਖਿਆ ਕਰ ਮੇਰਾ ਪੁੱਤਰ ਗੱਟੂ ਲੈ ਜਾਵਾਂ ਗੱਟੂ ਟਾਂਡੇ ਕੀ ਕਰਨੇ ਨੇ ਗੱਟੂ ਰੱਸੀ ਲੈ ਜਾ ਬੰਨ ਕੇ ਤੇ ਬੰਨ ਕੇ ਇੱਥੇ ਮਗਰਾਂ ਤੇ ਸਾਟਰਾਂ ਵੀ ਤੇ ਲੈ ਕੇ ਆ ਜਾਵੇ
ਠੀਕ ਹੈ ਸੁੱਕੇ ਸੁੱਕੇ ਚਾਹ ਕਰ ਸਿੰਨੇ ਇੰਨੇ ਡੇਕ ਲਾਇ ਰਹੀ ਤੂੰ ਕਿਹੜਾ ਕੋਈ ਚਾਹੀਦਾ ਪਿਆ ਮੈਂ ਆ ਕੇ ਵੀ ਛੱਤ ਵਗਿੰਨੇ ਆ ਚਾ ਚੰਗ ਇਕੱਠੇ ਕਰਕੇ ਮੇਰਾ ਪੁੱਤਰ ਅੱਗੋਂ ਬਾਰਿਸ਼ਾਂ ਸ਼ੁਰੂ ਹੁੰਦੀਆਂ ਪਈਆਂ ਤੇ ਛੱਤਾਂ ਦੇ ਉੱਤੇ ਢੇਰ ਵਸਣ ਦੀ ਵੀਵੇ ਤੋਂ ਚੋਹ ਪਾਉਂਦੀਆਂ ਬਿਲਕੁਲ ਤੂੰ ਗੱਲ ਨੂੰ ਸਮਝਿਆ ਕਰ ਮੇਰੀ ਤਾਂ ਮਿੱਟੀ ਲਾਲ ਆ ਕੇ ਰੜੀ ਨਿਕਲੀ ਪਈ ਹੈ ਤੂੰ ਅਜੇ ਮੁੜ ਛੱਤਾਂ ਚਵਾਵਣ ਦੇ ਚੱਕਰਾਂ ਦੇ ਵਿੱਚ ਪਏ ਹੋਏ ਆ ਮੈਂ ਛੱਤਾਂ ਚੋਹ ਪਾਵੇਂ ਨੂੰ ਨਹੀਂ ਜੀ ਮੁੜ ਮੈਂ ਚੰਡ ਚੁੱਕੀ ਆਵਾਂ ਕਿਦੋਂ ਆਪਨੇ ਆਖ ਵੀ ਵਾਈ ਚ ਚੰਡ ਚ ਗਿਆ ਇੱਥੋਂ ਆਖਿਆ ਇੱਥੋਂ ਕਿਤੇ ਦੂਰ ਨਾ ਜਾਵੇਂ ਤੇ ਮੋੜ ਉੱਥੇ ਬਾਹਰ ਸੱਥਾ ਨਾ ਬਣਾ ਖਲੋਵੇਂ ਤੇ ਅੱਜ ਤੋਂ ਪਿੱਛੇ ਕੋਈ ਗੱਲ ਕਰੇ ਤੀ ਆ ਗੱਲ ਕਰੀ ਬਾ ਮੇਰੀ ਮਾਂ ਆਨਲਾਈਨ ਬਿਜ਼ਨਸ ਕਰੇਂਦੀ ਏ ਦੁਬਾਰਾ ਦੱਸੇ ਮੈਂ ਭੁੱਲ ਗਿਆ ਆਨਲਾਈਨ ਸਰਵਿਸ ਆਈ ਨਹੀਂ ਆਉਂਦੀ ਪਤਾ ਨਹੀਂ ਹੁਣ ਤੱਕ ਫੋਨ ਨਹੀਂ ਆਇਆ ਪਰ ਆਉਵੇਂ ਨਾ ਠੀਕ ਮਾਂ ਜਾਣਾ ਮੋਰ ਰੱਖਣ ਦੇ ਮਤਾ ਇੱਥੇ ਆ ਜਾ ਪਤਾ ਨਹੀਂ ਰੱਸੀ ਕਿਦੇ ਰੱਖਾਈ ਨਾ ਮੋਇਆ ਪਈ ਸਹੀ ਆ ਗਾਂ ਰੱਸੀ ਪਈ ਹੁਣ ਤੀ ਚੋ ਚੋੜਾ ਲਾ ਕੇ ਆ ਜਾ ਕਦੀ ਕਦੀ ਤਾਂ ਮੇਰਾ ਦਿਲ ਕਰੇਂਦਾ ਹੈ ਘਰ ਵੀ ਨਾ ਮੈਂ ਇੱਕਦਮ ਸ਼ਹਿਰ ਦੇ ਵਿੱਚ ਲਾ ਲਵਾਂ ਇਹਨੂੰ ਸਾਲਾ ਮਾਰ ਛੱਡਾਂ ਇਸ ਪੰਜਰ ਨੂੰ ਲੱਖ ਨੱਬੋ ਪੀੜ ਮੇਰੀ ਬੜੀ ਹੋਈ ਹੈ ਸ਼ਹਿਰ ਤਾਂ ਮੁੜ ਜਾਣ ਦਾ ਕੋ ਨਹੀਂ ਕਿਸੇ ਨੂੰ ਕੀ ਪਤਾ ਬੇਵਾ ਕੀ ਆਉਂਦੀ ਹੈ ਰੰਡਣ ਕੀ ਆਉਂਦੀ ਹੈ ਗੱਲ ਪੁੱਛੂ ਹੋਰ ਮੇਰਾ ਸਹੀ ਕਰੇਂਦਾ ਤੇ ਇੱਥੇ ਮੁਲਾਖ ਨੂੰ ਨਾ ਪਤਾ ਹੈ ਬਈ ਤੂੰ ਦੀ ਜੰਮੀ ਜਾਈ ਹੈ ਥਾਂ ਹੀ ਪਰਨੀ ਹੋ ਇਹ ਥਾਂ ਹੀ ਮਰੋ ਤੋ ਮੋਇਆ ਥਾਂ ਹੀ ਹਰ ਗੱਲ ਦਾ ਜੋ ਲੋਕਾਂ ਨੂੰ ਪਤਾ ਹੈ ਹਾਲਾਂਕਿ ਕੁੱਤੇ ਯਾਰ ਚੰਬੜੇ ਹੋਏ ਨੇ ਮੈਨੂੰ ਤਾਂ ਓਏ ਹੋਏ ਹੋਏ ਕੁਝ ਨਾ ਭਲਾ ਵੇ ਇਸ ਮੁਲਾਖ ਦਾ ਕਿਦਾਂ ਵੀ ਨਹੀਂ ਅੱਜ ਕਣ ਦਿੰਦੇ ਮੈਨੂੰ ਤਾਂ ਉਹ ਕਿਵੇਂ ਗੱਲ ਬਣੀ ਹੋਈ ਹੈ ਭੁੱਖ ਨੂੰ ਦੇਖੋ ਇਹਨੇ ਸੱਗਾ ਤੇ ਰੱਜੇ ਨੂੰ ਵੇਖ ਕੋਰੀ ਨਾਂਦਾ ਦੇਲਾ ਕੱਪੜੇ ਮੇਰੇ ਪਾਟੇ ਹੋਏ ਹੋਵੇਂ ਤੇ ਮੈਂ ਇੱਥੇ ਟੁਰੀ ਵੱਤਾ ਤੇ ਲੋਕਾਂ ਦੇ ਅੱਗੇ ਤਲੀ ਤੱਲੀ ਕਰੇਂਦੀ ਹੈ ਮੇਰੀ ਆ ਜੁੱਤੀ ਮੈਂ ਤਾਂ ਕਿਸੇ ਨੂੰ ਕਸ਼ ਦੇਸ ਇਸ ਕੰਜਰ ਮੁਲਕ ਨੂੰ ਤਾਂ ਮੈਂ ਉਨੇ ਚੰਗੀ ਹੈ ਮੈਂ ਤੇ ਇਸ ਦੀ ਲੋੜ ਹੀ ਕਾਈ ਨਹੀਂ ਆਏ ਹਾਏ ਹਾਏ ਇਸੇ ਵਾਸਤੇ ਅੱਜ ਤਾਂ ਸਹੇਲੀ ਕਾਈ ਨਹੀਂ ਬਣਾਈ ਨਾ ਕਾਈ ਬਣ ਸੀ ਨਾ ਹਮਰਾਜ ਕਾਈ ਹੋ ਸੀ ਤਾਂ ਨਾ ਅੱਗਾ ਮੇਰਾ ਕੋਈ ਰਾਜ ਪਾਸ ਕਰੇ ਸੀ ਤੌਬਾ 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 ਫਿਰ ਆ ਵੀਰੇ ਕੋਈ ਨਾ ਮਾਰਿਆ ਸਮਝ ਵਾਲੀ ਕਾਈ ਨਹੀਂ ਲੜਦੀ ਪਈ ਮੈਨੂੰ ਪਰ ਬੰਦਾ ਕਰੇ ਕੀ ਇੱਕ ਤਾਂ ਮਿਲਖ ਦਾ ਵੀ ਮੂੰਹ ਰੱਖਣਾ ਪੈਂਦਾ ਜਿਹੜੀ ਪਾਸੋਂ ਧਿਆਨ ਮਾਰੋ ਨਾ ਅਸੀਂ ਕੁੱਤਾ ਮਿਲੋ ਤੁਰੇ ਹੋਇਆ ਹਰ ਰਾਹ ਦੇ ਉੱਤੇ ਆਏ ਪਰ ਮਾਰਿਆ ਪਤਾ ਨਹੀਂ ਉਹ ਤੇਰਾ ਬੇੜਾ ਠਿਰ ਜਾਵੇ ਬਈ ਅਸੀਂ ਸਵਾਣੀ ਵੀ ਸਾਹ ਉਹ ਸੁਰਕੇ ਹੋਇਆ ਨਾ ਪਰ ਹੁੰਦਾ ਮੈਂ ਜੋ ਕੰਮ ਤਾਂ ਥੰਮੀ ਆਇਆ ਤੇ ਉਹਨੂੰ ਪਿੱਛੋਂ ਫੋਨ ਹੈਲੋ ਉਹ ਤੇਰਾ ਬੇੜਾ ਠਿਰ ਜਾਵੇ ਉਹ ਕੰਮ ਤੇ ਲੱਗੋ ਆ ਦਿਹਾੜੀ ਤੇ ਮੈਂ ਜਾਂਦਾ ਪਿਆ ਜਾ ਪੰਜ ਵੱਜਦੇ ਹਨ ਤੇ ਤੂੰ ਪਿੱਛੋਂ ਸਾਹ ਸੁਰਕਣਾ ਮੇਰਾ ਸ਼ੁਰੂ ਕਰ ਦੇਣੀ ਹੈ ਪਤਾ ਨੀ ਇਤਨੀ ਬੇਚਬਾਰੀ ਕਿਉਂ ਕਰੇਂਦੀ ਮੈਂ ਇੱਥੇ ਤੋਂ ਮਿਸਾਲਾਂ ਬਣਾ ਬੈਠਾ ਚੋਖੜਾ ਤੇ ਮਜ਼ਦੂਰਾਂ ਆਖਿਆ ਬਈ ਹੁਣ ਉਸਤਾਦ ਕਿਵੇਂ ਲਾ ਕੇ ਜਾਵੀਏ ਜੇ ਅੱਧਾ ਘੰਟਾ ਲੇਟ ਵੀ ਹੋ ਜਾਵਾਂ ਨਾ ਤਾਂ ਇੰਤਜ਼ਾਰ ਕਰ ਲਈ ਕਰ ਜਿਵੇਂ ਤੂੰ ਮੈਨੂੰ ਸਾਹ ਮੇਰਾ ਪਿੱਛੋਂ ਟੰਗੀ ਹੋਇਆ ਨਾ ਕਿਸੇ ਦੇ ਮੇਰੀ ਜਿੰਦ ਪੈੜ ਦੇ ਉੱਤੇ ਹੀ ਨਿਕਲ ਤੈਨੂੰ ਚਾਹ ਲਵੇ ਤੇ ਕਿਉਂ ਮੈਨੂੰ ਗੱਲ ਕੀਤੀ ਭਾਈ ਘੋੜੀਆਂ ਗਾਲੀ ਨਾ ਪਿੱਛੋਂ ਕੱਢੀਆਂ ਕਰ ਮੈਂ ਪੈਰ ਦੇ ਉੱਤੇ ਖੋਤਾ ਮੇਰਾ ਲੱਤ ਥੜੁਕ ਸੀ ਤੇ ਮੇਰਾ ਮਣਕਾ ਬੱਜ ਗਿਆ ਸੀ ਮੇਰੀ ਮਜ਼ਦੂਰੀ ਤੇ ਨਾ ਬੈਠੀ ਤੇ ਇਹ ਭੈਣਾ ਬਿਰਾ ਵਾਲਾ ਤੂੰ ਗਈ ਕਦੀ ਨੂੰ ਇਹ ਮੁੜ ਹੋਰ ਭੈਣ ਬਿਰਾ ਬਣਾਏ ਹੋਏ ਨੀ ਕੋਠੇ ਚ ਬੈਠਾ ਮੈਂ ਅੱਗੇ ਸਮਝਿਆ ਮੇਰਾ ਆਪਣਾ ਕੋਠਾ ਹੈ ਤੇ ਘਰ ਆਉਣੀ ਨਾ ਉਹ ਕਿਲੋ ਮੇਰੇ ਘਰ ਫਰੂਟ ਲਈ
ठीक है मैं आंदा पिया चगाल जाई नहीं था मैं काम तो या फिर ले आना मैं घर आ जावना चगाल हो गई ठीक है तू आ घर मत इन से नहीं आ आ सही आ हां ठीक है मैं आंदा पिया घंटे तक मैं आ जावना मैं ठीक है जैसे बर्फियां भी लेकर अपने पिंडे पे तेल ला के आवे हला ठीक है मैं लई उसा सेब भी लई उसा हां तो तबीयत ठीक है तो लिखी बनी हां तो भैया ठीक है ओ घर जानू आ को टेंशन जई ते फोन ते आए हां फोन ते आसे चाचा ने दौरे पम दिन बे चाचा पता नहीं के दिन गल्ला करने लगो नहीं नहीं ओ आज थोड़ा जा मसाला चोखड़ा बनवा बैठा ते लेट हो गई ओ घर दी पंदी आ बताई तू सिवा मेरा जट नहीं पंदा पर ओ टाइम दा घर हटया कर आ गल कर दे पईया तोड़े मुंह फूल गुलाब दा एक गल मैं भी सुनी तू तुसी पंदे मैं पैर ते खाना ते पैर केड़ी नहीं नहीं पैर तो हूं लथा नमाज जा पढ़ी है पढ़ के नमाज आलू हट के इतने बैठा दो मिनट सही लही सा ते मोर थोड़ा जा मिसाला रांदा है 8-10 तक आ ओ मैं ला के मोर घर हट सा गया बड़ी चंगी चाचा मैं 3-4 बार तुहान वेख्या है मसीते जांदे हां नहीं नहीं वेख वैसे नजर पई बाजार है अच्छा और बादी दी दुकान ते भी खलिया मैं गल करू मु मु मकीती काई ने मेरे में दिल छा पूछना था चाचा तू की गल पूछ पूछ नाराज त ना नहीं नहीं जेडी गल पूछन दी मेरा पुत पूछो क्योंकि ए वक्त है साडा गल्ला थानू ए लवे छुआ रो ना इनानु गल्ला दसण दिया समझ आ गई मैं ए पूछवा मु भाई जूश है ते जिवे जिवे हां उधर पे जांदे ने हां तोडा पिछले क्यारे नु पानी होना तोडा अगले क्यारे नु पानी लगा जांदे मेरा शायद ते तुसी तंदुरुस्त फिट फाट 24 घंटे चेहरे ते मुस्कुराहट कगी शगी फेर के रखने कपड़े कुपड़े छान के रखने अगे तुसी कोई ना मजदूरी ते जाओ ना दिहाड़ी ते ते नाल सूट कोई ना जाके ले जांदे हुन तुसी नाल सूट ले जांदे पर काम वाले पटाले आले जैसे थल्ले पैर तो लत्ता सुडुआ पटा ले थाडे दसेंदे पे आ जेड़े हैं ना जी भला गल हुन तेरी मोक गई पुत्र मैं ये पूछूं ये गल पूछूंगा खैर है तुसी ये क्यों खुश खुश रहंदे हो ते बस तब्दीली तब्दीली है अच्छा हुन मैं दसा अगली गल भी हां क्यों अच्छा ए एक तो पहली गल ये आ गई मेरा पोत्र बजेरा तू पिया ना कगे तो सीवनी फिर ना ओ मैं इतने सीवते केड़े सन ते मैं कगे सीवनी फिर नहीं एक तो गल पोत्र आ गई ये दूई गल ये है कि जेड़ा मिसाल दीती है चाचा जेड़ा बंदा है ना मेरा पोत्र नमाज पढ़दा 5 टाइम दी अल्लाह पाक दी इबादत करदा है ओंदा जिस्म तंदुरुस्त रहंदा है नाले पाक साफ रहना बावजूद रहना 24 घंटे अल्लाह हाले ध्यान रहना इंसान उस दी तंदुरुस्ती तबीयत ए तंदुरुस्त रहंदी मालूम हुंदा वे बंदा बूढ़ा होया ही कोई लख दी लाना पे तेरा कख कंडा न रहे अबे गैरा ता कुत्ते आ की होया ओ मंदा अगरी मंदा आ हां ओए ओ प्यादा मैं टकरया वे मम्मा दी यार ओ आज कल अशकियां विच पिया वदे ए पता नहीं किन्ना किन्ना रन्ना मगर डुरया वदे 24 घंटे दे कान नाल फोन हुंदा ओ मैं पैंदा मैं तोनु आख्या नमाज दी प्रेरी बंदा 24 घंटे हर 11वीं पकाइंदा बिशाक दे ए दस मेरा पोत्रो भाई जेड़ा बंदा बेईमान होवे ना ओ समझदा सारी खलकत बेईमान है ते जेड़ा बंदा ईमानदार है ओ समझदा बस सारे जितनी कायनात है सारी ईमानदार है ओदा पता लग गया ही होना हां जेड़ा आशिक होवे नु सारे आशिक लगदे आशिक लगदे क्योंकि चोर होवे नु सारे चोर लगदे सारे चोर जेड़ा नमाजी होवे ओ सारे नमाजी लगदे नमाजी लगदे ओ जिस तरह मैं तो नमाजी लगदा पया हां हां बिल्कुल नमाज नाले मेरा पुत्र गल लेंगे 5 टाइम दी नमाज पढ़ी बाकी जितना टाइम तेरे मजदूरी दे विचों टाइम निकले ना किन दे विचों मजदूरी चो रोजी रोटी दे विचों ओ तो है अल्लाह पाक दी बारगाह दे विच इबादत च गुजारया का माशाल्लाह माशाल्लाह देख ता अल्लाह पाक चेहरे ते नूर लेके आंदा हाय नूर तो वदा है नहीं मोची नूर ओंदी जान च काडो ओए अल्लाह पाक चेहरे ते नूर लाए आंदा है सोहना चेहरा आंदा है लोग वेखण का बंदा दिल करंदा के बंदे दे चेहरे ते ना नूर है मु अगले ते चार से चौड़ करे करीम ते चाचा गलत कीते मेरा पुत्र तू आ नमाज पढ़ अल्लाह पाक दी इबादत कर अल्लाह अल्लाह कर हर वेले अल्लाह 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 अल्ला पाक जरा ना अच्छा नाले ए दसो नहीं पैसे निकाले लोड जी बस हुन ठीक करिए हां पैसे कोई दांदी में मुनासिब लगे जी अच्छा आखिर तुसी आई दा को पता ही मेरा पुत्र आ केड़ी शाय है चाचा गजरा है इस तरह शाबाश तेरा माता
ਉਹ ਬੇਮੋਰ ਯਾਦ ਹੈ ਤਸਬੀਹ ਅੱਲਾਹ ਪਾਕ ਦੀ ਇਬਾਦਤ ਕਰਨ ਵਾਸਤੇ ਯਾ ਕਰੀਮ ਲਾ ਇਲਾਹਾ ਇਲੱਲਾ ਲਾ ਇਲਾਹਾ ਇਲੱਲਾ ਯਾ ਹਯੂ ਯਾ ਕਰੂ ਹਾਂ ਸੁਭਾਨ ਅੱਲਾਹ ਇਹ ਹੁਣ ਚਾਚਾ ਮੈਂ ਰੱਖ ਲਵਾਂ ਚੱਲ ਮੇਰਾ ਪੁੱਤ ਮੇਰੇ ਤਰਫੋਂ ਇੱਕ ਗਿਫਟ ਹੋ ਗਿਆ ਤੇ ਪੰਜ ਟਾਈਮ ਦੀ ਨਮਾਜ਼ ਇਹ ਕਦੀ ਛੋੜੀ ਨਹੀਂ ਠੀਕ ਤੂੰ ਹਰ ਵਕਤ ਆਪਣੇ ਆਪ ਨੂੰ ਜਵਾਨ ਸਮਝਦੇ ਅੱਛਾ ਹਾਂ ਠੀਕ 24 ਘੰਟੇ ਤੰਦਰੁਸਤ ਰਾਸਾਂ ਤੁਹਾਡੇ ਵਾਂਗ 24 ਘੰਟੇ ਖੁਸ਼ ਰੱਖ ਇਹ ਫੋਨ ਤਾਂ ਮੁੜ ਕੇ ਦੇ ਹੁੰਦੇ ਘਰ ਦਾ ਫੋਨ ਕੀਤਾ ਲੇਟ ਹੋ ਗਈ ਕਿ ਉਹਨਾਂ ਕਿਆ ਪਰਾਣੇ ਆਏ ਬੈਠੇ ਘਰ ਤੇ ਗੋਸ਼ਤ ਵੀ ਲਈ ਆਵੇ ਕੋਈ ਫਰੂਟ ਸ਼ਰੂਟ ਲਈ ਆਵੇ ਕਿਉਂਕਿ ਮੋਰ ਤੈਨੂੰ ਪਤਾ ਹੈ ਗਾਰੇ ਮਹਿਮਾਨ ਆਵੇ ਨਾ ਉਹ ਵੀ ਇੱਕ ਅੱਲਾਹ ਪਾਕ ਦੀ ਰਹਿਮਤ ਹੈ ਬਿਲਕੁਲ ਹੈ ਬਿਲਕੁਲ ਬਿਲਕੁਲ ਮਹਿਮਾਨ ਦੀ ਜਿੰਨੀ ਖਿਦਮਤ ਕਰੋ ਅੱਲਾਹ ਪਾਕ ਰਿਜ਼ਕ ਉਤਨਾ ਦਿੰਦਾ ਹੈ ਵੇਖੋ ਨਾ ਚਾਚਾ ਹਾਂ ਮੈਂ ਤੁਹਾਡੇ ਮੱਥੇ ਲੱਗਾ ਤੁਹਾਡੇ ਨਾਲ ਗੱਲ ਕੀਤੀ ਹੈ ਤੇ ਮੈਨੂੰ ਪਤਾ ਲੱਗ ਗਿਆ ਤੁਸੀਂ ਕਿਹੜੇ ਚੰਗੇ ਤੇ ਨੇਕ ਬੰਦੇ ਹੋ ਨਮਾਜ਼ੀ ਪ੍ਰੇਮੀ ਤੇ ਉਹ ਵੇਖ ਦੁਨੀਆਦਾਰੀ ਵਾਕਿਆ ਸਿਆਣੇ ਸੱਚ ਆ ਗਏ ਬੰਦੇ ਨੂੰ ਇੱਕ ਪਾਸੋਂ ਨਹੀਂ ਬੰਦੇ ਨੂੰ ਨਹੀਂ ਦਾਤਰੀ ਨੂੰ ਇੱਕ ਪਾਸੋਂ ਤੇ ਦੁਨੀਆ ਨੂੰ ਚਾਰੋਂ ਦੰਦੇ ਨੇ ਜਦੋਂ ਇਨਸਾਨ ਆਪਣਾ ਆਪ ਭੁੱਲ ਜਾਂਦਾ ਹੀ ਨਾ ਉਸ ਵਕਤ ਇਨਸਾਨ ਦੇ ਪੱਲੇ ਕੱਖ ਨੂੰ ਰਹਿੰਦਾ ਆਪਣਾ ਆਪ ਭੁੱਲ ਉਹ ਕਿਵੇਂ ਕੱਖ ਨਹੀਂ ਰਹਿੰਦਾ ਚਾਚਾ ਜਦੋਂ ਹੁਣ ਵੇਖ ਲਾ ਉਹ ਤੇਰਾ ਬੇਲੀ ਮਮਤਾਜ਼ ਹੋ ਜਦੋਂ ਉਹ ਆਪਣਾ ਅਸਲੀ ਰੂਪ ਬਜ਼ੁਰਗੀ ਵਾਲਾ ਵਕਤ ਜਵਾਨੀ ਚ ਲਿਆਉਣਾ ਚਾਹੁੰਦਾ ਹੈ ਨਾ ਉਸ ਵਕਤ ਉਹ ਦੁਨੀਆਦਾਰ ਦਾ ਵੀ ਲਾਂਤੀ ਤੇ ਅੱਲਾਹ ਪਾਕ ਦੇ ਅੱਗੋਂ ਵੀ ਲਾਂਤੀ ਹੈ ਇਹ ਚੀਜ਼ ਕਦੀ ਵੀ ਨਾ ਕਰੋ ਜੋ ਅੱਲਾਹ ਪਾਕ ਇਨਸਾਨ ਦੇ ਉੱਤੇ ਰੰਗ ਲਾਇਆ ਆਵੇ ਨਾ ਉਸ ਰੰਗ ਚ ਖੁਸ਼ ਰਹੋ ਚੰਗੇ ਬੰਦੇ ਦੀ ਹਾਲਾਤ ਤੁਸੀਂ ਨੀਅਤ ਤੇ ਹੋ ਨਾ ਕਿਤੇ ਸਿੱਧੇ ਹੋ ਦਮੇ ਕੰਮ ਤੇ ਗਿਆ ਸ਼ਾਮੀ ਘਰ ਆਇਆ ਸ਼ਾਮੀ ਘਰ ਕੋਈ ਵੀ ਕਿਸੇ ਨੂੰ ਕੋਈ ਗੱਲ ਨਹੀਂ ਕਰਿੰਦਾ ਬੰਦਾ ਤੁਹਾਡੇ ਵੀ ਵੇਦਾ ਇੰਜ ਵੇਦਾ ਜਿਵੇਂ ਕੁੱਤਾ ਗੋਸ਼ਤ ਨੂੰ ਵੇਦਾ ਜੇਕਰ ਤੁਸੀਂ ਹਰ ਬੰਦੇ ਨੂੰ ਵੇਖੋ ਹਰ ਬੰਦੇ ਨਾਲ ਬਾਤ ਵੀ ਸੀ ਹਰ ਬੰਦੇ ਨਾਲ ਕਾਵੇੜ ਹਰ ਬੰਦੇ ਆਖਣਾ ਇਹ ਭਾਈ ਬਹੁਤ ਚੰਗਾ ਡਾਡਾ ਜੂ ਚੰਗਾ ਜੇਕਰ ਹੁਣ ਤੁਸੀਂ ਲੋਕਾਂ ਦੀ ਧੀ ਭੈਣ ਆਪਣੀ ਧੀ ਭੈਣ ਸਮਝਦੇ ਹੋ ਘਰ ਜਾਂਦੇ ਹੋ ਸਮਝਦੇ ਹੋ ਮੇਰੀ ਧੀ ਹੈ ਜਿਵੇਂ ਮੇਰੀ ਜੰਮੀ ਹੈ ਮੇਰੀ ਭੈਣ ਹੈ ਜਿਵੇਂ ਮੇਰੇ ਨਾਲ ਜੰਮੀ ਇਵੇਂ ਕਰਨਾ ਚਾਹੀਦਾ ਹੈ ਕਿਉਂਕਿ ਇਸਲਾਮ ਦੇ ਵਿੱਚ ਨਾ ਜਿਤਨੀ ਇੱਜ਼ਤ ਧੀ ਭੈਣ ਨੂੰ ਦੇਸੋ ਨਾ ਹਾਂਜੀ ਉਤਨੀ ਤੁਹਾਡੀ ਧੀ ਭੈਣ ਦੀ ਕਦਰ ਹੋ ਸੀ ਬਿਲਕੁਲ ਸਮਝ ਆ ਗਏ ਅੱਛਾ ਠੀਕ ਹੈ ਜੀ ਮੈਨੂੰ ਲੱਗਦਾ ਮੈਨੂੰ ਮੇਰਾ ਵਿਰਾਸਤ ਦਿੰਦਾ ਪਿਆ ਮੈਂ ਜਾਣਾ ਚਲੋ ਤੂੰ ਹੋ ਲਾ ਮੇਰਾ ਪੁੱਤ ਤੇ ਮੇਰਾ ਥੋੜਾ ਸੀਮੈਂਟ ਆਂਦਾ ਮੈਂ ਵੀ ਉਹ ਹੋ ਕੇ ਤੇ ਮੈਂ ਵੀ ਮਿਹਰਬਾਨੀ ਜਿਹੜਾ ਦੱਸਿਆ ਨੇ ਨਮਾਜ਼ ਦੇ ਬਾਰੇ ਹਾਂ ਯਕੀਨ ਕਰੋ ਤੁਹਾਡੇ ਜੇ ਬਜ਼ੁਰਗ ਹੋਵੇ ਨਾ ਤੇ ਬੰਦਾ ਔਖਾ ਹੀ ਨਹੀਂ ਹੁੰਦਾ ਯਾ ਸ਼ਹਿਜ਼ਾਦੀ ਤੇਰਾ ਬੇੜਾ ਠਿੱਲੇ ਮਸਾਂ ਜਾਨ ਛਡਾਈਏ ਸਮਾਣੀ ਤੂੰ ਉਤੋਂ ਬਲਾ ਤੈਨੂੰ ਕਿਦੂ ਤਰੋਟ ਕੇ ਪਏ ਨਾਲ ਇਹ ਸਮਝ ਨਹੀਂ ਲੱਗਦੀ ਪਰ ਆਲੀਆ ਹੁਣ ਤੇ ਫੋਨ ਕੋਈ ਨਹੀਂ ਕੀਤਾ ਮੈਨੂੰ ਤਾਂ ਉਸ ਮਹਿਮਾਨੇ ਕੋਲ ਪੈਕੇਜ ਕੋਈ ਨਹੀਂ ਆਉਣਾ ਤੇ ਰੋਡ ਵੀ ਮੁੱਕ ਗਿਆ ਆਉਣਾ ਸੋ ਮਾਮਾ ਯਾਰ ਕਈ ਸੁਰਤ ਚਾ ਹੋ ਸਕਦਾ ਹੈ ਉਹਦੇ ਕੋਲ ਪੈਸਾ ਪਾ ਕੋਈ ਨਾ ਹੋਵੇ ਤੇ ਆ ਬਾਲ ਤਾਂ ਭਾਈ ਨਾ ਉਹ ਬਜੋ ਬਜ ਇਹਨਾਂ ਬਾਲਾਂ ਲਾਈ ਹੋਈ ਹੈ ਨਾ ਇਸ ਮੋਟਰ ਤੇ ਸਲਾਹ ਆਏ ਮੋਟਰ ਹੈ ਜਿਹੜੀ ਇਹਨਾਂ ਬਾਲਾਂ ਨੂੰ ਠੱਲੇ ਖਲੋਤੀ ਹੈ ਅਸੀਂ ਪਿਸਤੌਲ ਵਾਕੋਂ ਗੋਲੀਆਂ ਵਾਂਗ ਨਿਕਲਦੇ ਹਨ ਬੱਚੇ ਅਸੀਂ ਤੇ ਅਸੀਂ ਜਿਸ ਤੋਂ ਮੈਂ ਇਹਨਾਂ ਬਾਲਾ ਨਹਾ ਕੇ ਨਿਕਲਣ ਤਾਂ ਮੈਂ ਉੱਠੀ ਵਾਂ ਤਾਂ ਹੋ ਸਕਦਾ ਬਾਲ ਕੋ ਬੁੱਢ ਕੇ ਵੀ ਨਾ ਮਰ ਜਾਵੇ ਮਾਮਾ ਯਾਰ ਉੱਠੀ ਇਹਨਾਂ ਨੂੰ ਕੱਢ ਉਹ ਨਿਕਲੋ ਬਾਲ ਮੇਰਾ ਪੁੱਤ ਨੂੰ ਨਾਲ ਆਈ ਨੇ ਤਾਂ ਉਹ ਨਿਕਲੋ ਪੁੱਤ ਬੁੱਢੇ ਔਖੀ ਦਈ ਆਈ ਹੱਥੀ ਬੰਦੇ ਦੀ ਇਹੀ ਹੋਏ ਵਧੇ ਨਾ ਕਦਾ ਜਾਨ ਛੁੱਟ ਸੀ ਦਿਲ ਮੇਰਾ ਬਣਦਾ ਵਧਾ ਹੈ ਹੁਣ ਨਾ ਸਿਲੰਡਰ ਰੱਖ ਸਭ ਸਿਲੰਡਰ ਲਾਏ ਦੇ ਮੇਰੀ ਤਰੜੀ ਹੋ ਗਈ ਆ ਕਾਲੇ ਭਾਂਡੇ ਮਾਂਜ ਮਾਂਜ ਕੇ ਮਿੱਚ ਤਾਂ ਹੁਣ ਮੁੜੋ ਇੰਜ ਨਹੀਂ ਹੁੰਦਾ ਨਹੀਂ ਤਾਂ ਦਾ ਮਾਰ ਕੇ ਨਿਕਲ ਜਾਂਦਾ ਹੈ ਦਾ ਮਾਰ ਕੇ ਇਹ ਕਿਹੜੀ ਗੱਲ ਵਰਿਆਂ ਦਾ ਵਰਿਆਂ ਦੀ ਦੀਵਾਰ ਹੈ ਤੇ ਇਹ ਕਿਹੜਾ ਪਿਆਰ ਪਿਆਰ ਤਾਂ ਇਹ ਹੁੰਦਾ ਵੀ ਔਖਾ ਵੇਖ ਹੀ ਨਹੀਂ ਸਕੀਂਦਾ ਕਿ ਮੈਂ ਤੈਨੂੰ ਨਹੀਂ ਔਖਿਆਂ ਵੇਖ ਸਕਦਾ ਤੂੰ ਇੱਥੇ ਬਾਏ ਕਿਤੇ ਰਾਣੀ ਬਣ ਕੇ ਖਾ ਇਹਦਾ ਪਿਆਰ ਹੋਵੇ ਖਾ ਪੀ ਘਰੂ ਤੇ ਸੁੱਖ ਦਾ ਜਾ ਕੇ ਤੇ ਬਸ ਪੂਰਾ ਗੱਪ ਮਾਰਨ ਕਾਣਾ ਆ ਪੈਂਦਾ ਤਮਾਸ਼ਾ ਬਣਾਏ ਹੋਏ ਅਸੀਂ ਆਪਣੀਆਂ ਰੰਨਾਂ ਨੂੰ ਇੰਜ ਰੱਖੇ ਹੋਏ ਰਾਣੀ ਬਣਾ ਕੇ ਉਹ ਗੱਲ ਸਹੀ ਗੱਲ ਬਣੀ ਹੋਈ ਹੈ ਬਗਰ ਘਰਾਣੀ
ਠੁੱਠ ਬਿਲਾਣੀ ਬਿਲਾਣੀ ਤਾਂ ਮੂੰਹ ਵਿੱਚ ਆਉਣਾ ਹੀ ਜਿਉਂ ਜਿਉਂਦਾ ਇਹ ਗੱਲ ਹੈ ਬਾਬਾ ਬਾਬਾ ਕੀਤੀ ਰੱਖ ਦੇਣਗਾ ਵਾਢੀ ਵੀ ਟੈਨਸ਼ਨ ਰਹਿੰਦੀ ਵਾ ਕਿਸੇ ਦੀ ਵਾਰ ਆਏ ਉਹਨੂੰ ਵੇਖ ਲੈ ਲਵੇ ਨਗਲੇ ਅਕਸਨ ਵੀ ਦੇਖਿਆ ਹੁਣ ਬੜੇ ਆਰਾਮ ਦਾ ਹਰ ਵੇਲੇ ਤਾਂ ਵੇਖਦੇ ਪਏ ਅਸਲਾਮ ਅਲੈਕੁਮ ਜੀ ਵਾਲੇਕੁਮ ਅਸਲਾਮ ਤੇ ਹੋਰ ਕੀ ਕਰਨ ਬਾਂਡੇ ਨਹੀਂ ਦੋਣੇ ਤਾਂ ਨਾ ਕਦੀ ਫੋਨ ਕੀਤਾ ਨਾ ਕੋਈ ਰਾਬਤਾ ਨਾ ਕੋਈ ਜੋ ਜਦੋਂ ਤੇਰਾ ਪੈਕੇਜ ਮੁੱਕਾ ਹੋਵੇ ਨਾ ਉਦੋਂ ਤੂੰ ਮੈਨੂੰ ਆਖਣਾ ਕਿ ਮੇਰਾ ਪੈਕੇਜ ਮੈਂ ਕੋਈ ਨਹੀਂ ਤੇਰੇ ਨਾਲ ਫੋਨ ਕਰੇਂਗੀ ਕਦੀ ਨਹੀਂ ਤੇਰੇ ਨਾਲ ਕੋਈ ਨਹੀਂ ਤੇਰੇ ਨਾਲ ਕਿਹੜੇ ਤੂੰ ਫੋਨ ਕੀਤਾ ਅੱਛਾ ਹਾਂ ਕਦੀ ਨਹੀਂ ਕੀਤਾ ਹਜੇ ਤਾਂ ਤੇਰੇ ਨਾਲ ਮੈਂ ਫੋਨ ਕੋਈ ਨਾ ਕਰੇਂਗੀ ਉਨੇ ਵੀ ਨਾ ਦਿਨ ਬ ਦਿਨ ਮੈਂ ਵੇਦੀ ਰਾਣੀ ਤਾਂ ਤੂੰ ਹੁਣ ਕੋਈ ਨਾ ਕੋਈ ਨਵੀਂ ਚਾਲ ਚੱਲਦਾ ਵਾਦਾ ਹੁੰਦਾ ਨਹੀਂ ਨਹੀਂ ਦੇਖ ਲੈ ਮੈਂ ਤੈਨੂੰ ਕਿੰਨਾ ਮਾਨ ਨਾਲ ਪਿਆਰ ਕਰਦਾ ਕਿਹੜਾ ਪਿਆਰ ਕਰਦਾ ਹਾਂ ਤੈਨੂੰ ਵਾਲੇ ਪਤਾ ਹੀ ਕੋਈ ਨਹੀਂ ਵੇਦੀ ਰਾਣੀ ਆ ਪਿਆਰ ਤੇਰੇ ਜਿਹੜੇ ਨੇ ਪਤਾ ਹੈ ਮੈਨੂੰ ਇਹ ਦੱਸ ਕਿੰਨੇ ਸਾਰੇ ਕਾਲੇ ਹਨ ਤੇ ਕਿੰਨੇ ਸੁੰਦਰ ਨੇ ਇਹ ਸ਼ੁਕਰ ਹੈ ਤੈਨੂੰ ਇਹ ਵੀ ਆ ਆ ਗਿਆ ਲੰਡਰ ਲੈ ਲੈ ਜਿੰਮੇਦਾਰੀ ਆਈ ਕੁਝ ਕੁੱਤੀ ਬੈਠੀ ਤੈਨੂੰ ਖਰਚਾ ਵੀ ਦੇਣਾ ਅਗਲੇ ਨੱਕ ਵੱਢਦੇ ਨਾਲ ਤਾਂ ਬੁੱਢ ਕੇ ਮਰ ਜਾਵੇ ਇਹਦੇ ਨਾਲ ਤਲਾਕ ਰੱਖਣ ਤੋਂ ਪਹਿਲੇ ਇਸ ਕੰਜਰ ਮੁਲਕ ਦਾ ਤੈਨੂੰ ਚੰਗੀ ਤਰ੍ਹਾਂ ਪਤਾ ਮੈਂ ਸਾਰਾ ਜਾਣ ਮੈਨੂੰ ਦੱਸ ਕਿਤਨੇ ਪੈਸੇ ਦਿੰਦਾ ਮੇਰੇ ਕੋਲ ਪਹਿਲਾਂ ਲਾਜਾ ਖਰਚੇ ਜੋ ਗਈ ਮੇਰੀ ਫਿਕਰ ਕਾਹੀ ਨੂੰ ਮੈਂ ਸੋਹਣਾ ਮੇਰੀ ਵਾਸਤੇ ਭਾਵੇਂ ਕਿਸੇ ਹੋਰ ਨਾਲ ਨਾ ਕੋਈ ਤਲੁਕ ਬਣਾਵੀ ਹੁਣ ਮੈਂ ਵੀ ਤੇਰੇ ਵਾਸਤੇ ਆ ਨਹੀਂ ਜਾਂਦਾ ਮੈਂ ਕੋਈ ਨੂੰ ਲੈਣੇ 500 ਨਾਲ ਮੇਰਾ ਨਹੀਂ ਸਰਦਾ ਕਿਤਨੇ ਕੋ ਕਿਤਨੇ ਕੋ ਹੈ ਕੋਈ 4-5 ਹਜ਼ਾਰ ਹੋ ਜਾ ਕਿਵੇਂ ਆ ਦਿਨ ਬੰਦਾ ਆਪਣਾ ਆਪ ਹੀ ਖਵਾਰ ਕਰਾਵੇ ਅੱਗੂ ਬੰਦਾ ਵੇਖ ਬੇ ਮੁੜ ਭਾਈ ਕਿ ਉਹ 500 ਰੁਪਏ ਨਰੇ ਦੇ ਨਾਲ ਤਾਂ ਮੈਂ ਉਥੋਂ ਪੈਨ ਲਵਾਂ ਮੰਮੀ ਤੂੰ ਸ਼ਾਮ ਤੱਕ ਮੇਰਾ 500 ਹੀ ਨਾ ਬਣਦੇ ਮੈਂ ਪਿਆ ਨਾ ਮੂੰ ਜਿਤਨੇ ਵੀ ਪੈਸੇ ਹੋਵੇ ਨੇ ਤੇਰੀ ਵਾਸਤੇ ਮਾਂ ਨਾਲ ਥੋੜੇ ਨੇ ਪੈਸੇ ਨਹੀਂ ਤੇਰੇ ਉਤੋਂ ਬੰਦਾ ਲੁਕਾ ਇਹ ਮੱਖਣ ਲਾ ਲਾ ਕੇ ਤੂੰ ਮੇਰੀ ਜ਼ਿੰਦਗੀ ਬਰਬਾਦ ਕਰ ਸਕਦੀ ਇਹ ਮੈਨੂੰ ਮੱਖਣ ਲਾ ਕੇ ਹੁਣ ਇਹ ਕੋਈ ਨੂੰ ਖਰਚਾ ਰੱਖ ਬੈਲੈਂਸ ਰਾਤੀ ਮਾਂ ਨਿੰਦਰ ਕੋਈ ਨੀ ਆਉਂਦੀ ਰਾਤੀ ਸਾਰੀ ਰਾਤ ਤੇਰੀ ਯਾਦਾਂ ਵਿਚ ਰਹਿੰਦਾ ਬਸ
ਖਰਚਾ ਖੁਰਚਾ ਦੇ ਗਿਆ ਖਾਲਸਾ, ਤੈਨੂੰ ਪਤਾ ਨਿੱਕਾ ਜਿਹਾ ਬਾਲ ਹੈ ਪੜ੍ਹਨ ਵਾਲਾ। ਮੈਨੂੰ ਉਸ ਦਾ ਖਿਆਲ ਮਾਨ ਨਾਲ ਬੜਾ, ਤੇਰੇ ਬੱਚੇ ਦਾ ਨਾ, ਤੇਰਾ ਬੱਚਾ ਸਾਡਾ ਵੀ ਬੱਚਾ, ਤੇ ਮੈਨੂੰ ਕੁਦਰਤੀ ਪਿਆਰਾ ਬੜਾ ਲੱਗਦਾ। ਜਦੋਂ ਤੋਂ ਦਾ ਪਿਓ ਮੋਇਆ ਨਾ, ਮੈਨੂੰ ਮਾਨ ਨਾਲ ਇੱਕ ਤੋਂ ਯਤੀਮ ਹੋਇਆ। ਤੂੰ ਮੈਨੂੰ ਇੱਕ ਗੱਲ ਦੱਸ, ਤੇਰੇ ਜ਼ਿਹਨ ਚ ਕਿਵੇਂ ਆ ਗਈ ਕਿ ਇਸ ਨੂੰ ਮੈਂ ਹੱਥ ਕੀਤਾ ਤੇ ਮੇਰੇ ਚ ਆ ਜਾਸੀ? ਬਸ ਮੋੜੋ, ਬੰਦੇ ਨੂੰ ਮਹਿੰਦੀ ਹੁੰਦੀ ਹੈ, ਦਿਲ ਦੇ ਵਿੱਚ ਹਸਰਤ ਹੁੰਦੀ ਹੈ, ਬੇਅਸ ਬੰਦੇ ਦੇ ਮਗਰ ਲੱਗਿਆ ਬੰਦਾ ਪਤਾ ਨਹੀਂ ਆ ਜਾਸੀ। ਮੈਨੂੰ ਨਾ ਹਕੀਕਤ ਤੇ ਦੱਸ, ਤੇਰੀ ਹਕੀਕਤ ਚੰਗੀ ਆਈ, ਬਹੁਤ ਪਸੰਦ ਆਈ ਹੈ। ਸੋਹਣੇ ਤਾਂ ਮੁੜ ਤੈਨੂੰ ਪਤਾ, ਦੁਨੀਆਂ ਤੇ ਇੱਕ ਤੋਂ ਇੱਕ ਭੈਣ ਜਿਹੜੀ ਹੁੰਦੀ ਨਾ, ਇਨਸਾਨੀਅਤ ਇਨਸਾਨੀਅਤ ਬਸ। ਮੈਂ ਤੇਰੀ ਵੇਖੀ, ਮੇਰੇ ਮਰਦ ਮਰਨ ਤੋਂ ਬਾਅਦ ਨਾ ਆਪਣੇ ਹੀ ਉੱਠੀ ਗਏ ਆਣ, ਲੇਕਿਨ ਤੈਨੂੰ ਮੈਂ ਵੇਖਿਆ ਕਿ ਤੂੰ ਲੋ ਤਰਾਏ ਦਿਨ ਚਾਰ ਦਿਨ ਲਗਾਤਾਰ ਆਉਂਦਾ ਰਿਹਾ, ਟੁੱਕਰ ਸੱਕ ਪੁੱਛਦਾ ਰਿਹਾ, ਬਾਲ ਮੇਰੇ ਨੂੰ ਖਰਚਾ ਦੇ, ਕਦੀ ਤੋਂ ਆਖਣਾ ਉਰਾ ਟੋਰਿਆ, ਮੈਂ ਵਹਿੰਦਾ ਪਿਆ ਰੇੜੀ ਤੇ ਜਿਵੇਂ ਕਿਵੇਂ ਤੇਰਾ ਬਾਲ ਨੂੰ ਸਕੂਲ ਛੱਡੀ ਜਾਵਾਂ। ਯਕੀਨ ਕਰ ਜੇ ਮੇਰੇ ਦਿਲ ਦੇ ਵਿੱਚ ਨਾ, ਤੇਰੀ ਇੱਜ਼ਤ ਬਣ ਗਈ ਕਿ ਯਾਰ ਬਹੁ ਅੱਛਾ ਬੰਦਾ, ਇਸ ਨੂੰ ਇਤਨੀ ਮੇਰੀ ਫਿਕਰ। ਅਸੀਂ ਪਤਾ ਕੀ ਕਰੇਨੀ ਆ, ਸੋਹਣਿਆਂ ਦੇ ਪਿੱਛੇ ਭਜਦੀਆਂ ਭਜਦੀਆਂ ਨਾ, ਕਦੀ ਅਸੀਂ ਜਿਹੜੇ ਨਾ ਇੱਕ ਜਿਸਦੀ ਸੀਰਤ ਅੱਛੀ ਅਸੀਂ ਉਸ ਨੂੰ ਖਰਾਬ। ਉਸ ਦਿਨ ਤੋਂ ਮੇਰੇ ਦਿਲ ਵਿੱਚ ਵੀ ਨਾ ਤੇਰੀ ਜਗ੍ਹਾ ਬਣ ਗਈ। ਅਸਲ ਵਿੱਚ ਨਾ ਹਰ ਇਨਸਾਨ ਹਰ ਬੰਦੇ ਨਹੀਂ ਪਛਾਣ ਸਕਦਾ, ਤੇ ਜਿਹੜਾ ਕੋਈ ਮਤਲਬ ਇਹ ਪਛਾਣਨ ਵਾਲਾ ਉਸੇ ਪਛਾਣਨਾ ਹੈ। ਤੇ ਤੈਨੂੰ ਮੇਰੀ ਪਛਾਣ ਕੁਝ ਹੋ ਗਈ ਹੈ, ਵਾਕਿਆ ਮੈਂ ਤੇਰੇ ਲਾਇਕ ਹਾਂ। ਨਾਲੇ ਮੈਨੂੰ ਇੱਕ ਗੱਲ ਦੱਸੋ ਵੀ ਇਹ ਮੈਂ ਸਾਰੀ ਜ਼ਿੰਦਗੀ ਇਹ ਟਾਂਡੇ ਬਾਲੀ ਰੱਖਣ ਜੇ ਲਿਆਉਣਾ ਰੇੜੀ ਟਾਂਡੇ ਦੀ ਸਤਾ ਸਤੇਨਾ। ਇਹ ਅਸਲ ਵਿੱਚ ਨਾ ਇਹ ਕੀ ਉਹ ਕੋ ਟਾਂਡਿਆਂ ਬਟਾਏ ਅੱਧੇ ਉਹ ਲੈ ਕੇ ਤੇਰੇ ਬਾਲਾਂ ਬਾਲ ਲੈ, ਤੇ ਮੈਂ ਇੱਥੇ ਬੈ ਕੇ ਟਾਂਡੇ ਬਾਲਾ ਮੈਂ ਚਗਾ ਲਾਂ? ਨਹੀਂ ਨਹੀਂ ਨਹੀਂ, ਲੈ ਉਹ ਲਾਕਾਂ ਬਾਲੇ ਤੇ ਤੇਰੇ ਵਾਸਤੇ ਲਾਕਾਂ ਕਿਉਂ ਨਹੀਂ ਆਉਣੀਆਂ? ਮੈਂ ਹੁਣ ਉਹ ਰੁੱਖ ਪੱਟਣੇ ਨੇ ਸਾਰੇ, ਉਹ ਜਿਹੜੇ ਬੰਨੇ ਦਿੱਤੇ ਖਲੋਤੇ ਹੋਏ ਨੇ ਮੋਟਰ ਦੇ ਨਾਲ, ਉਹ ਸਾਰੇ ਚਿਰਾ ਕੇ ਨਾ ਕੋਈ ਜੈਨ ਉਹ ਮੰਜੀਆਂ ਬਣਵਾਉਣੀਆਂ, ਉਹ ਪਾਵੇ ਤੇ ਆ ਕੋਈ ਘਰ ਵਾਸਤੇ ਕੋਈ ਇੱਦੇ ਵੀ ਦੇ ਜਾ ਸਕਦਾ। ਅੱਛਾ ਉੱਦੇ ਕਣ ਮੰਜੀਆਂ ਬਣਵਾਉਣੀਆਂ ਤੇ ਇੱਦੇ? ਨਹੀਂ ਤੇ ਇੱਦੇ ਵੀ ਬਣਵਾਉਣੀਆਂ ਕਿ ਜਿਹੜੀ ਜਿਹੜੀ ਮੰਜੀ ਹੈ ਜਿਸ ਤੇ ਮੈਂ ਗੁਜ਼ਾਰਾ ਕਰੇਨੀ ਹਾਂ। ਤੈਨੂੰ ਪਤਾ ਮੇਰਾ ਮਰਦ ਮੋਇਆ, ਮੈਂ ਜਿਹੜੀ ਕਸ਼ ਆਈ ਮੈਂ ਤੇ ਉਸ ਉੱਤੇ ਲਾ ਛੱਡੀ, ਅੱਜ ਹੁਣ ਬਾਵੇਂ ਕੋਈ ਕੋ ਜੱਗ ਕੇ ਤੇ ਬਾਵੇਂ ਕੋਈ ਕੋ ਜੱਗ ਮੰਗਣ ਦੀ ਆਦੀ ਕਾਈ ਨਾ, ਬਸ ਕਿਸਮਤ ਹੈ ਮੈਨੂੰ ਮਾਲਾ ਰੋ ਨਹੀਂ, ਮੇਰਾ ਵੀ ਦਿਲ ਭੈੜਾ ਹੁੰਦਾ ਹੈ ਤੇ ਕੋਈ ਨਾ ਟੈਨਸ਼ਨ ਨਾ ਲੈ, ਬਸ ਅੱਲਾ ਬਿਹਤਰ ਕਰ ਸੀ ਗਿਆ ਤੇ ਹੁਣ ਮੈਂ ਅਸੀਂ ਹਾਂ ਜੀ ਕੋਈ ਨਾ ਤੈਨੂੰ ਰੋਵਾਂ ਦੀ ਲੋੜ। ਹਾਂ ਕੰਜਰ ਮੁਲਕ ਤੇ ਕਦੀ ਬਾਜੀ ਤੇ ਜ਼ਰੀ ਨਹੀਂ ਪੁੱਛੀ ਕਈ ਲੜ ਚਾੜੀ ਇਹਨੇ ਉਕਾ ਚਾੜੀ ਬਸ ਅੱਗਾ ਨਿਕਲ ਗਿਆ ਪਰਾਂ ਗਾਰਾ ਕਿਦੇ ਆਉਣਾ ਮੂੰਹ ਥੋੜਾ ਸਾਰਾ ਬੋਹ ਦਿਓ ਚਾਹੇ ਸਾਡੀ ਮੱਝ ਨਹੀਂ ਪੀ ਮਿਲਦੀ ਮੈਂ ਵੀ ਕੀਤੀ ਮੈਂ ਕਦੇ ਰਹਿੰਦੇ ਅਸੀਂ ਆਪ ਲਿਪਾਈਆਂ ਜੇ ਸ਼ੁਰੂ ਕਰਨੀਆਂ ਬਈ ਅਸੀਂ ਆਪ ਅੱਗੋਂ ਮੰਗ ਕੇ ਚਾਹ ਕੇ ਲੈ ਆਉਂਦਾ ਤੇ ਹੋਰ ਪਿਆਦਾ ਕਿ ਤਕਾਰੀ ਰੱਖਦੇ ਹੋ ਚਾਚੀ ਮੇਰੀ ਮੱਝ ਨਹੀਂ ਫੇ ਮਿਲਦੀ। ਵਾਹ ਵੀ ਵਾਹ ਸਿਪਾ ਕੇ ਮੈਂ ਤੇ ਇਤਨੇ ਇਕੱਠਾ ਕਰਕੇ ਮਸ ਬੋੜਾ ਭਰਿਆ ਸਾ ਆਪਣੇ ਕੋਠਿਆਂ ਕਣ ਤੇ ਹੁਣ ਅਸੀਂ ਮੁਲਾਕ ਨੂੰ ਦੇ ਵੀ ਇਹ ਬਸ ਮੁਲਾਕ ਦੀ ਯਾਦ ਤੇ ਮੇਰਾ ਪੁੱਤਰ ਤੈਨੂੰ ਪਤਾ ਚੰਗੇ ਤੇ ਸੁਣਾ ਕੀ ਦੇ ਗਿਆ ਕਿਤੇ ਨਹੀਂ ਮੇਰੀ ਮਾਂ ਕਿਹਦਾ ਵਦਾ ਖੜਨਾ ਯਾ ਤੇ ਕੋਈ ਨੂੰ ਗਿਆ ਅੱਜ ਮਸੀਤ ਤੇ ਮਸੀਤ ਤੇ ਉਹ ਅੱਜ ਛੁੱਟੀ ਕੀਤੀ ਮੈਂ ਬੇਲੀਆਂ ਨਾਲ ਖੇਡਦਾ ਹੁੰਦਾ ਹਾਂ। ਅੱਛਾ ਠੀਕ ਹਾਂਜੀ ਸਹੀ ਕੀਤਾ ਹੈ ਆ ਕੀ ਯਾਦ ਆ ਫੇ ਮੈਂ ਕਿ ਭਈਆ ਸਹੀ ਨਹੀਂ ਹੋਇਆ ਰੇੜੀ ਚੰਗੀ ਜੁੱਤੀਆਂ ਇਕੱਠੀ ਤੇ ਖੱਟੀਆਂ ਚਾ ਹਾਂ ਇਹ ਤੂੰ ਕੀ ਕਰ ਨਹੀਂ ਮੈਂ ਤਾਂ ਥੋੜੇ ਜਿਹਾ ਇਕੱਠੀ ਕੀਤੀਆਂ ਤੇ ਅੱਛਾ ਇਹ ਸੂ ਗਈ ਹੈ ਯੰਮੀ ਕਿਹੜੀ ਸ਼ਾ ਟਾਂਡਾ ਸੂ ਗਿਆ ਤੇ ਇਤਨੇ ਬਾਲ ਹੋ ਗਏ ਅੱਡੀ ਡਿਡ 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 ਦੋ ਤੇ ਗੱਲ ਨਾ ਵੇ ਤਾਂ ਨਹੀਂ ਇਹ ਆਇਆ ਇੱਥੋਂ ਇੱਕ ਬੰਦਾ ਲੱਗਿਆ ਤੇ ਉਸ ਆਖਿਆ ਵੀ ਮੈਂ ਵੇਚਣੇ ਨੇ ਤੇ ਮੇਰੇ ਹਾਲਾਤ ਨਹੀਂ ਸੀ ਬਿਲਕੁਲ ਜੀ ਉਹ 1000 ਰੁਪਈਆ ਹਾਂ ਮੂੰ 500 ਦੇ ਮੁੱਲ ਲਾਇਕ ਰਖਾ ਲੈ ਤੇ ਬਾਕੀ 500 ਬਕਾਇਆ ਲੈ ਲਿਆ ਮੂੰ ਪਹਿਲਾਂ ਅੱਜ ਜਾ ਪਾਇਆ ਸਾਰਾ ਗੋਸ਼ਤ ਲਾਇਆ ਮੈਂ ਆਖਿਆ ਆਪਣੇ ਪੁੱਤਰ ਨੂੰ ਪਕਾ ਕੇ ਦੇਵਾਂ ਅੱਜ ਅੱਜ ਮੈਂ ਪਹਿਲਵਾਨ ਬਣ ਜਾਣਾ ਹਾਂ ਪਾਇਆ ਸਾਰਾ ਗੋਸ਼ਤ ਲਾਇਆ ਮੇਰਾ ਪੁੱਤੋ ਨਾਲੇ ਐਡੇ ਕਿਸੇ ਕੰਜਰ ਮੁਲਕ ਨੂੰ ਬੜਾ ਨਾ ਦਿੱਤਾ ਕਰ ਬਹੁ ਗੰਦੀ ਨਜ਼ਰ ਆਉਂਦੀ ਐ ਇਹ ਬੰਦ ਉਹ ਦੰਦ ਮੇਰੀ ਮਾਂ ਨੂੰ ਹੀ ਤੇਰ ਕੰਬਲਾ ਜੀ ਆਣਾ ਵੇ ਤਾਂ ਤੇਰੀ ਮਾਂ ਕੋਈ ਚਗਲੇ ਭਈਆ ਕੱਚੀ ਗਰੀ ਐ ਬਜੇ ਦਾ ਦਿਲ ਕਰਿਓ ਚੱਕ ਮਾਰ ਲਵੇ ਮੈਂ ਤੇ ਪੌਲਾ ਦੇਵਾਂ ਇਸ ਮੁਲਕ ਦੇ ਮੂੰਹ ਵਿੱਚ ਬਿਲਕੁਲ ਇਸ ਕੰਜਰ ਮੁਲਕ ਮੈਨੂੰ ਬਹੁ ਸਤਾਇਆ ਮੈਂ ਤੇ ਆਪ ਸੱਤੀ ਹੋਈ ਆ ਮੇਰਾ ਪੁੱਤ ਪਰੇਸ਼ਾਨ ਨਾ ਹੋ ਮਾਂ ਨੂੰ ਮੈਂ ਜਾਵਾਂ ਲੈ ਆਵਾਂ ਕਦੀ ਕਿਸੇ ਦੇ ਮੂੰਹ ਵਿੱਚ ਮੈਂ ਤਾਂ ਲਹਿੰਗੀ ਨਾ ਦੇਵਾਂ ਨਾ ਟੈਨਸ਼ਨ ਲਓ।
ਮੇਰਾ ਪੁੱਤਰ ਅਜੇ ਨਿੱਕਾ ਤੇ ਸਵਾਲ ਨਹੀਂ ਕਰੇਂਦਾ ਪਿਆ ਬਈ ਇਹ ਕੌਣ ਆਇਆ ਤੇ ਕਿਦੂ ਆਇਆ। ਪਤਾ ਨਹੀਂ ਕਿਹਦੇ ਲੱਗ ਗਿਆ ਚੂਰ। ਜਿਤਨਾ ਮੈਂ ਸਮਝਾਈਨੀ ਆ ਮੈਂ ਘਰ ਕਰ ਰਿਹਾ ਕਰ, ਇਤਨਾ ਅੱਗਾਂ ਕਾ ਕਿਦਾ ਨਾ ਕਿਦਾ ਨਿਕਲੇ ਹੋਇਆ ਹੁੰਦਾ। ਦੋ ਰੋਟੀਆਂ ਪਈਆਂ, ਮੈਂ ਆਖਿਆ ਫੁਲਕੇ ਡੇਢ ਦਾ ਗੋਨ ਸਕੀਨੀ ਆ ਬਾਲ, ਮੈਂ ਤਾਂ ਭੁੱਖ ਜ਼ਿਆਦਾ ਲੱਗੀ, ਮੈਂ ਤਾਂ ਫੁਲਕਾ ਖਾਣ ਆਉਂਦਾ। ਅਸਲਾਮੁ ਅਲੈਕਮ, ਕੀ ਬਣਿਆ ਭਾਈ? ਕਵੜੀ ਕਵੜੀ ਬੈਠੀ ਹੋਈ। ਵਾਲੇਕੁਮ ਅਸਲਾਮ। ਮਾਸ਼ਾਅੱਲਾ ਖੈਰ ਹੋਵੇ, ਪਰ ਥੋੜਾ ਲੇਟ ਅੱਜ ਮੈਨੂੰ ਹੋ ਗਈ ਹੈ। ਲੇਟ ਹੋ ਗਈ। ਆਲੂ ਪਟਾਇਆ ਤੇ ਮੈਂ ਆਖਿਆ ਵੀ ਚਲੋ ਮੈਂ ਲਈ ਜਾਵਾਂ ਕੋ। ਚਲੋ ਤੇ ਰਨ ਨੂੰ ਜਾ ਦੇਵੇਂ ਆ, ਉਹਨੂੰ ਢੇਰ ਲੋੜ ਆਉਂਦੀ ਆਲੂਆਂ ਦੀ, ਉਹਨੂੰ ਹਰ ਵੇਲੇ ਪਈ ਹੋਈ ਆਉਂਦੀ ਹੈ। ਮੈਨੂੰ ਪਤਾ ਹੈ ਬਈ ਜਾਂਦੇ ਹੋ ਨਾ ਅਟਾਇਕ ਬਾਂ ਕੇ ਮੈਂ ਤੇ ਆਵਣਾ, ਬਸ ਹੁਣ ਉਹਦੇ ਰਾਨਾ ਤੂੰ ਢੋਂਦਾ ਰਹਿਣਾ ਹੈ। ਬਸ ਜਿਹੜੀ ਮੇਰੀ ਕੋਸ਼ਿਸ਼ ਹੁੰਦੀ ਹੈ, ਮੈਂ ਨਾ ਜਿਹੜੀ ਕਛ ਆ ਜਾਵੇ ਤੇਰੇ ਘਰ ਆ ਜਾਵੇ। ਮੇਰੇ ਘਰ ਜਿਹੜੇ ਘਰ ਮੇਰੇ ਘਰ ਦੀ ਤਿੱਖਲਾ ਵੇਦੀ ਪਈਆਂ ਮੈਂ। ਇਹ ਮੈਂ ਦੱਸੋ, ਤੂੰ ਜੋ ਪਰਸੋਂ ਗਿਆ ਨਾ ਤੋ ਮੈਨੂੰ ਫੋਨ ਕੀਤਾ, ਨਾ ਤੋ ਇਸ ਲਈ ਤਾਂ ਸਾਥੋਂ ਪੁੱਛਿਆ ਬਈ ਕਛ ਖਾਧੀ ਨੇ ਨਹੀਂ ਖਾਧੀ। ਮੁੜ ਤਾਂ ਤੂੰ ਨਾ ਕਿਸੇ ਨਾਲ ਨਿਕਾਹ ਨਾ ਕਰੀ, ਕਿਸੇ ਨਾਲ ਤਲੁਕ ਨਾ ਰੱਖੀ, ਖਲੀ ਵੀ ਮੇਰਾ ਗੁਜ਼ਾਰਾ ਨਾ ਹੋਵਣਾ। ਇਹ ਤਾਂ ਗੱਲ ਸੱਚੀ ਦੱਸੀ ਆ, ਦਿਲ ਦੀ ਗੱਲ ਦੱਸੀ ਆ ਬਈ ਮੇਰਾ ਜੱਟ ਨਾ ਪਾਉਂਦਾ ਤੇ ਤੁਸੀਂ ਵਾ ਤੇ ਵਜ੍ਹਾ ਨਾ ਮਜਬੂਰੀ ਵਾਲੇ ਕੰਮ ਹੀ ਜਿਹੜੇ ਹਨ ਜਿੱਦਾਂ ਤੂੰ ਕੰਮ ਨਾ ਕਰਾਂ। ਠੀਕ ਹੈ ਜਾ ਮੁੜ, ਮੈਂ ਵੀ ਹੁਣ ਕੋਈ ਹੋਰ ਬਣਾ ਲੈਂਦੀ ਹਾਂ। ਨਹੀਂ ਮੋੜ ਮੇਰਾ ਨਾ ਮਜਬੂਰੀ ਆ, ਮੇਰੇ ਤਲਕ ਵੇਖ ਸੀ ਆਪਣੇ ਵੇਖ ਆ ਕਿਸੇ ਤੂੰ ਮੈਂ ਤੂੰ ਪੁੱਛਿਆ ਬਈ ਜੇ ਅਗਰ ਆਖੇ ਤਾਂ ਸਮਾਨ ਮੈਂ ਰੱਖਦਾ ਨਹੀਂ ਤਾਂ ਮੈਂ ਉਹਨੂੰ ਛੱਡ ਦੇਵਣਾ, ਚਲੋ ਤੇਰੇ ਮਗੇ ਤੂੰ ਵੀ ਆਈ ਲੜੇ ਚੋਰੀ ਚੋਰੀ ਮੈਂ ਚੁੱਪ ਕੀਤਾ ਕੂੜ ਮਾਰਿਆ ਸਵਾਣੀ ਨੂੰ। ਮੈਂ ਕੰਮ ਕੰਮ ਤੇ ਲੱਗੋ ਆ ਤੇ ਸ਼ਾਮੀ ਮੇਰੀ ਚੂਕ ਸੁਕਰੀ ਮਿਸਾਲਾ ਚੋਖਾ ਬਣਵਾ। ਤੂੰ ਮਰੋ ਦੇ ਰਨ ਨੇ ਬਸ ਸਾਰੇ ਕੂੜ ਤੂੰ ਉਹਨੂੰ ਬਾਹ ਕੇ ਮਰੇ ਨਾ, ਰੰਨਾਂ ਦੀ ਆਉਂਦੀਆਂ ਚਾਲ ਬਾਜ਼ੀਆਂ ਇਹ ਰੰਨਾ ਖੇਡਦੀਆਂ। ਤੂੰ ਮਰੋ ਦੋ ਕਹਤੇ ਜੁੱਡੂ ਬਣਿਆ ਪਿਆ ਤੇ ਉਹਦੇ ਮਗਰ ਹੀ ਥੱਲੇ ਲੱਗਾ ਪਿਆ ਤੂੰ। ਤੇਰੇ ਮਗਰ ਤੇਰੇ ਮਗਰ ਮੈਂ ਉਹਦੀ ਗੱਲਾਂ ਸੁਣਦਾ ਪਿਆ। ਕੀ ਖਲਾ ਪਤਾ ਹੈ ਮੈਨੂੰ ਤੂੰ ਮੈਨੂੰ ਹੁਣ ਤੂੰ ਹੁਣ ਮੈਨੂੰ ਆਖਿਆ ਮੈਂ ਜਾ ਕੇ ਅਲੁੱਥਾ ਨਾਲ ਖਲੋ ਜਾਵਣਾ। ਅਲੁੱਥੇ ਨਾਲ ਖਲੋ ਜਾਵਣਾ ਮੈਨੂੰ ਕਿਹੜਾ ਫਾਇਦਾ, ਉਹਨੂੰ ਅਲੁੱਥੇ ਮਰੇ ਸਹੀ ਆ ਚੁੰਮੀਆਂ ਕਰੇ ਸਹੀ, ਮੈਨੂੰ ਕੀ ਪਤਾ ਮੈਂ ਕਿਹੜਾ ਵੇਚੀ ਪਈ ਆ। ਮਾਰ ਕੇ ਤੇ ਰਾਤੀ ਉਹਦੇ ਗਿੱਟੀ ਪਏ ਹੋਏ ਉਹਨਾਂ ਤੇ ਪੈਰੀ ਪਏ ਹੋਏ ਉਹਨਾਂ, ਉਹਨੂੰ ਮਿੰਤਾ ਵਧਾ ਉਹਨਾਂ ਕਰੇ ਨਾ। ਹਲਾ ਉਹਦੀ ਹੁਣ ਝਾੜ ਕਾ ਦੇਖ ਤਾ ਉਹਦਾ ਬੰਦਾ ਆਉਂਦਾ ਕੋ ਆਪਣੇ ਕੋ ਗੱਲਬਾਤ ਕੀਤੀ ਕਿ ਆਪਣੇ ਦੁੱਖ ਸੁੱਖ ਦਾ ਪਤਾ ਸੁਰ ਕਰ ਛੋਰ ਕੀ ਦੇ ਵਧਾ ਹੈ ਬਾਹਰ ਕੀ ਦੇ ਵੈਣਾ ਸੋ। ਹਲਾ ਤੇ ਫੋਨ ਕਿਉਂ ਨੂੰ ਕੀਤਾ? ਮੈਂ ਤੇ ਕੋਈ ਨਾ ਮੁੱਕਿਆ ਮੇਰੇ ਕੋਲ ਬੈਲੈਂਸ ਆਈ ਕਰਾਇਆ ਆਈਆ ਜਾਂ ਹੋਰ ਕੋਈ ਮੈਂ ਯਾਰ ਰੱਖਿਆ ਜਿਹੜਾ ਮੇਰੇ ਨਾਲ ਬੈਲੈਂਸ ਕਰਵਾਵੇ। ਤੂੰ ਇਹਦੇ ਕਿਸੇ ਯਾਰ ਦਾ ਨਾਲ ਬਲਕਿ ਤੇਰਾ ਜਿਹੜਾ ਬਾਜ਼ਾਰ ਕੋ ਟੱਪਣ ਦੇ ਸਹੀ ਮੈਂ ਉਸ ਬੰਦੇ ਨਾਲ ਅਲੁੱਥਿਆਂ ਨਾਲ ਮੂੰਹ ਬੰਨਣਾ। ਅਲੁੱਥਿਆਂ ਨਾਲ ਮੂੰਹ ਬੰਨਣਾ ਮੈਂ ਨਾ ਮੈਂ ਤਾਂ ਦੇ ਆਉਣਾ ਕੋਈ ਨਾ ਤੇ ਮੈਂ ਅਲੁੱਥਿਆਂ ਨਾਲ ਮੂੰਹ ਬੰਨਣਾ। ਮੈਂ ਔਖਾ ਹੋ ਲਵਣਾ ਲੇਕਿਨ ਆ ਲਿਆ ਨਾ ਤੇਰੀਆਂ ਖੁਸ਼ੀਆਂ ਮੈਂ ਜਿੱਥੋਂ ਮੈਂ ਢੂੰਡ ਕੇ ਲਿਆਉਣੀਆਂ ਪਈਆਂ ਮੈਂ ਲੈ। ਵਾਲੇਕੁਮ ਅਸਲਾਮ ਮੇਰਾ ਪੁੱਤਰ, ਤੇ ਕਿਹਦੇ ਨਿਕਲ ਗਿਆ ਤੂੰ ਆਏ ਦੱਸੋ। ਪੂਰਾ ਗੱਟੂ ਭਰ ਕੇ ਬਾਬਾ ਲਾਇਆ ਆਇਆ ਹੈ। ਮੇਰੀ ਚਟਣੀ ਬਰਥਾ ਬਣਦਾ ਹੈ, ਬਰਥਾ ਬਣਾ ਲਵੇ ਜਿਹੜੀ ਤੇਰੀ ਮਰਜ਼ੀ ਕਰੇ ਮੇਰਾ ਪੁੱਤ। ਬਰਥਾ ਬਣਦਾ ਹੈ ਬੈਂਗਣ ਦਾ, ਦੁਪਹਿਰ ਦੀ ਖਾਧੀ ਪਿਆ ਹੁਣ 5 ਵਜੇ ਖਲੋਤੇ ਤੇ ਹੁਣ ਪਕਾਉ ਤੇ ਬਾਬਾ ਇਹ ਸੁਣਾਵੋ ਤੁਸੀਂ ਬਈ ਦੂਸਰਾ ਇਹ ਦੱਸੋ ਮੈਨੂੰ ਬਈ ਤੁਸੀਂ ਜਿਹਦੇ ਕੰਮ ਕਰਦੇ ਪਏ ਹੋ ਉਹਨਾਂ ਦੇ ਘਰ ਕੋਈ ਕੰਮ ਵਾਲੀ ਕਾਹ ਨਹੀਂ ਚਾਹੀਦੀ, ਜੇ ਕੋਈ ਹੈ ਤਾਂ ਮੈਨੂੰ ਦੇ ਰੱਖਾ ਹੋ ਚਾ ਮੁੜ। ਤੁਹਾਨੂੰ ਪਤਾ ਹੈ ਬਾਬਾ ਮੇਰਾ ਨਿੱਕਾ ਜਿਹਾ ਬਾਲ ਹੈ। ਓਏ ਗੰਦਾ ਮਿਲੋ ਖਈ, ਗੰਦਾ ਮਿਲੋ ਖਈ ਰੱਖ ਲੈਂਦਾ ਹੈ ਪਰ ਕੋੜੀ ਅੱਖੀ ਵੇਂਦੇ ਰਹਿੰਦੇ ਨੇ, ਇਹੋ ਜਿਹੇ ਘਰ ਵਾਲ ਤੇ ਜਾਮਣਾ ਹੀ ਗੁਨਾਹ ਹੈ ਮਾਇਆ ਨਾ। ਹੁਣ ਗੱਲ ਇਹ ਨਾ ਬਾਬਾ ਬਈ ਮੁਲੋਖੀ ਮੇਰੇ ਪੁੱਤਰ ਨੂੰ ਬਾਰ ਬਾਰ ਪੁੱਛਦਾ ਹੈ ਬਈ ਤੇਰੀ ਮਾਂ ਕੀ ਕੰਮ ਕਰੇਂਦੀ ਹੈ ਤੇ ਕਿਦੂ ਖਾਂਦੀ ਪਈ ਹੈ ਤੇ ਕਿਵੇਂ ਗੁਜ਼ਾਰਾ ਕਰੇਂਦੀ ਪਈ ਹੈ। ਓਏ ਆਪਣੀ ਕਿਸਮਤ ਖਾਦੀ ਪਈ ਹੈ, ਮਿਲੋ ਤਾਂ ਗੰਦਾ ਮਿਲੋ ਕੋਈ ਅਜਾ ਪਹਿਲੇ ਬਿਸਕਟ ਖਾਇਆ ਰੋਟੀ ਨੰਬਰ ਜੱਟ ਲੱਗ ਜਾਵਣਾ ਪੁੱਤਰ। ਬਿਲਕੁਲ ਮੈਂ ਖਾਵਣਾ ਕੈਫੇ ਬਿਸਕਟ ਖਾ ਜਾਣਾ, ਮੁੰਦੇ ਵਿੱਚ ਇਤਨੇ ਬਿਸਕਟ ਹੁੰਦੇ ਹਲਾ ਹੋਰ ਕੀ ਜਿਹੜਾ ਤੇਰੇ ਮਰਜ਼ੀ ਕਰੇ ਜਾ ਖਾ। ਮੈਂ ਹੁਣੇ ਗਿਆ ਤੂੰ ਹੁਣੇ ਆਇਆ ਦੀ ਕੋਲ ਹਾਲ ਸਾਹ ਪੁੱਛੀ ਜਾਂ ਬਹੁਤ ਦਿਨਾਂ ਬਾਅਦ ਆਇਆ ਬਾਬਾ ਮੋੜ ਚੰਗਾ ਮੋੜੇ ਤੇਰੀ ਜਾਰੀ ਜਾਵੇ।
ਅਰੇ ਇਹ ਕੀ ਬੈਠ ਚੱਲੇ ਬੇ ਤੂੰ ਮੈਨੂੰ ਬਾਬੇ ਦਾ ਰੜਾ ਕੱਢੀ ਖੋਤੀ ਬਾਬਾ ਸੱਦੀ ਖਲੋਤੀ ਪੀੜ ਪਵੀ ਉਹ ਦੱਸਾਂਵੇਂ ਮੈਂ ਕੀ ਆਖਾਂ ਹਲ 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 ਕੀ ਪਤਾ ਤੇਰੀ ਤੇ ਮੇਰੀ ਉਮਰ ਹੈ ਕਿੰਨਾ ਫਰਕ ਹੈ ਜਿਹੜਾ ਉਹ ਦਸੀ ਖੋਤਾ ਬੇਮਰ ਜਿਆਦਾ ਕਦੀ ਖੁਲੰਦਾ ਜਾਂਦਾ ਰਹਿਣਾ ਬੰਦੇ ਨੂੰ ਕਿਵੇਂ ਲਾਤੇ ਮੈਂ ਕਿਹੜਾ ਤੇਰੀ ਸਵਾਣੀ ਹੈ ਜੋ ਸਾਖਿਆ ਹੀ ਚਾਹਤਾ ਤਾਂ ਨਹੀਂ ਨਹੀਂ ਉਹ ਵੈਸੇ ਮੈਂ ਗੱਲ ਕਰਦਾ ਇਹ ਬੇਸਦੀ ਤਾਂ ਸਵਾਣੀ ਵਾਸਤੇ ਹੁੰਦੀ ਉਦੋਂ ਤਾਂ ਤੈਨੂੰ ਉਹ ਸੋਹਣੀ ਤੇ ਤੈਨੂੰ ਮਿੱਠੀ ਲੱਗਦੀ ਜੇ ਨੂੰ ਤੂੰ ਝੋਲੀ 'ਚ ਬਹਾਈਨਾ ਹੈ ਅੱਛਾ ਜਿਹੜਾ ਮੈਂ ਸੂਟ ਕੱਪੜਿਆਂ ਨਾਲ ਲਿਆ ਕੇ ਇਸਤਰੀ ਕਰਾ ਕੇ ਤੇਰੇ ਘਰ ਮੈਂ ਰੱਖਿਆ ਉਹਦੇ ਅਲਾਦਾ ਚੋਰੀ ਮੈਂ ਦੁਕਾਨ ਤੇ ਰੱਖਿਆ ਹੋਇਆ ਉਹ ਹੁਣ ਆਖੇ ਤਾਂ ਮੈਂ ਉਹਦੇ ਘਰ ਦਿੰਦੇ ਆਵਾਂ ਜਾਂ ਤੈਨੂੰ ਆਖ ਦੇਵਾਂ ਆ ਤੇ ਘਰ ਦੀ ਕੋਲ ਹੀ ਮੁੜ ਗਿਆ ਕਰ ਮੇਰੇ ਲਾਵਣ ਦੇ ਤੈਨੂੰ ਲੋੜ ਹੀ ਕਾਇ ਨਹੀਂ ਨਹੀਂ ਮੈਂ ਤੇਰੇ ਨੇਚਰ ਆ ਸਿਵਾਏ ਹੁਣ ਮੈਂ ਤੈਨੂੰ ਇੱਕ ਗੱਲ ਦੱਸੇਂਦੀ ਪਈ ਹਾਂ ਜੇ ਦੀਵਾਰ ਮੈਂ ਤੇਰੇ ਹੱਥੋਂ ਉੱਡ ਗਈ ਹਾਂ ਨਾ ਤਾਂ ਕਿਸੇ ਹੋਰ ਦੇ ਜਾ ਕੇ ਉਸ ਆਖਿਆ ਟਾਣੀ ਤੇ ਬੈਠੀ ਹਾਂ ਉਦੋਂ ਤੈਨੂੰ ਪਤਾ ਲੱਗ ਸੀ ਕਿ ਤੂੰ ਹੱਥੋਂ ਕੀ ਉਡਾਇਆ ਹੁਣ ਇੱਕ ਗੱਲ ਹੈ ਆਲੀ ਮੈਂ ਤੇਰੇ ਮਗੇਰਾ ਫੋਨ ਰੱਖੇ ਹੋਇਆ ਹੀ ਮੈਂ ਇੱਕ ਤਾਂ ਫੋਨ ਵੀ ਉਹ ਦੀਵਾਰ ਬੰਨ ਛੱਡਣਾ ਤੇ ਮਰੋਂ ਜੀਵਨ ਇਨਸਾਨ ਦੇ ਮੁਕੱਦਰ ਹੁੰਦੇ ਉਸ ਬੰਦੇ ਨੂੰ ਮੈਂ ਜਿੰਦਿਆਂ ਕੋਈ ਨਹੀਂ ਛੱਡਣਾ ਮੈਨੂੰ ਭਾਵੇਂ ਜੇਲ੍ਹ ਭੋਗਣੀ ਪਈ ਨਾ ਉਹਨੂੰ ਮੈਂ ਜਿੰਦਿਆਂ ਨਾਲ ਛੱਡਿਆ ਸਾਜਿਆ ਇੱਕ ਵਾਰ ਤੇਰੇ ਨੂੰ ਵੇਖ ਸੀ ਅੱਛਾ ਹਾਂਜੀ ਵੇਖਣੀ ਚ ਬੜੇ ਤੂੰ ਇੱਥੇ ਜ਼ਿੰਮੇਵਾਰੀਆਂ ਨਿਭਾਈ ਬੈਠਾ ਤੇ ਬੜੇ ਖਰਚੇ ਮੇਰੇ ਤੂੰ ਮੈਨੂੰ ਦੱਸ ਮੈਂ ਹੁਣ ਕੀ ਕੁਰਬਾਨੀ ਕੀ ਦੇ ਕੁਰਬਾਨੀ ਅੱਛਾ ਇੱਕ ਇਹ ਨਾ ਮੇਰੇ ਘਰ ਦਾ ਖਰਚਾ ਚਲਾਉਣਾ ਤੇਰੀ ਕੁਰਬਾਨੀ ਲੱਗਦੀ ਪਈ ਹੈ ਨਹੀਂ ਨਹੀਂ ਉਹ ਮੇਰਾ ਹੱਕ ਹੈ ਮੇਰਾ ਹੱਕ ਹੈ ਤੇਰਾ ਮੇਰਾ ਹੱਕ ਹੈ ਮੈਂ ਹੱਕ ਤਾਂ ਤੁਹਾਡੇ ਰੰਨਾ ਆਲੋ ਜੀ ਨਾਲ ਤੁਸੀਂ ਨਿਕਾਹ ਕੀਤੇ ਹੋ ਮੈਂ ਤਾਂ ਬਾਹਰ ਬਣਾਇਓ ਇਹ ਜਿਵੇਂ ਉਹ ਕਰਖੇਲ ਬੈਠੀ ਹੁੰਦੀ ਹੈ ਮੇਰਾ ਤਾਂ ਲੱਖ ਜੂ ਤੇਰਾ ਕੋਈ ਨਹੀਂ ਹਾਂ ਸੁਣ ਲਾ ਰਾਮ ਦੀ ਆਕਾ ਹੈਲੋ ਹੈਲੋ ਹਾਂ ਕਿੱਥੇ ਓਏ ਯਾਰ ਓ ਮੈਂ ਥੋੜਾ ਸੀਮੈਂਟ ਰਹਿ ਗਿਆ ਦੋਸਤ ਗਾੜੀਆਂ ਮੈਂ ਅੰਦਾ ਪਿਆ ਇਸ ਟਾਈਮ ਕਿਹੜਾ ਸੀਮੈਂਟ ਇਤਨੀ ਮੈਂ ਉਹਦਾ ਟਾਈਮ ਤੇ ਸੀਮੈਂਟ ਇਸ ਟਾਈਮ ਕਿਹਾ ਲੱਗਦਾ ਪਿਆ ਓ ਨਹੀਂ ਹੁਣ ਮੈਂ ਛੱਡੂਗਾ ਨਾ ਹੁਣ ਵੁਜ਼ੂ ਕਰਕੇ ਮੈਂ ਕਹਾਂ ਨਮਾਜ਼ ਪੜ ਲਵਾਂ ਠਾਠਾ ਹਾਂ ਜੀ ਹਾਂ ਹਾਂ ਉਹਦੇ ਸਿਆਣੀ ਕੋਲ ਮੇਰੇ ਕੱਪੜੇ ਅਗਲੇ ਚਾਹ ਲੈਂਦੇ ਨਹੀਂ ਬੇੜਾ ਖੇਡ ਜਾਣ ਹਾਂ ਹਾਂ ਉਹ ਪੈਂਦੀ ਹੈ ਬੱਕਾ ਚ ਲਈ ਆਵੇਂ ਘਰ ਪਕਾਵਣ ਕਾਣ ਮੈਂ ਲਈ ਆਉ ਸਾਂ ਮੈਂ ਲਈ ਆਉ ਕੀ ਗੱਲਾਂ ਕਰਦਾ ਪਿਆ ਮੇਰੇ ਨਾਲ ਗੱਲ ਕਰ ਨਹੀਂ ਨਹੀਂ ਮੈਂ ਉਹ ਦੱਸਿਆ ਵੀ ਮੈਂ ਵੁਜ਼ੂ ਕਰਕੇ ਜਾਊਂਗਾ ਨਮਾਜ਼ ਪੜ੍ਹ ਕੇ ਤੇ ਹਟ ਕੇ ਤੇਰਾ ਫੋਨ ਆਇਆ ਤੇ ਮੈਂ ਹੁਣ ਲਈ ਉਸ ਸਬਜ਼ੀ ਕਿਹੜੀ ਚਲ ਆਇਆ ਮਣੀ ਸਬਜ਼ੀ ਨਹੀਂ ਉਹ ਤੂੰ ਇਹ ਨਹੀਂ ਕਰੀ ਅੱਜ ਜਿਹੜਾ ਨਾ ਘੜੀ ਰੋਸ਼ਤ ਲਈ ਆਵੀਂ ਹਨਾ ਹਾਂ ਕਿਉਂ ਖੈਰ ਤਾਂ ਹੈ ਬਸ ਮੇਰੇ ਵਿੱਚ ਦਿਲ ਕਰਦਾ ਪਿਆ ਮੈਨੂੰ ਪਤਾ ਪਾਈ ਇੱਥੇ ਨਾਲ ਤੇ ਮੇਰਾ ਕੋਈ ਨਹੀਂ ਬੜਦਾ ਕਿਦੋਂ ਇੱਕ ਲੈ ਕੇ ਆ ਹਾਂ ਮਾਤਾ ਨਾ ਉਹ ਕਿਦੇ ਹਾਂ ਹਾਂ ਮੈਂ ਨਮਾਜ਼ ਪੜੂਆ ਹਾਂ ਕਿਲੋ ਪੂਰਾ ਲੈ ਕੇ ਆਵੀਂ ਤੇ ਆਪ ਖਾਣਾ ਵੀ ਤਾਂ 10 ਕਿਲੋ ਵਾਟ ਲਈ ਆਵੀਂ ਗੋਸ਼ਤ ਪੈਂਦੀ ਹੈ ਮੈਂ ਤਾਂ ਬਿਰਾਹ ਆ ਬੈਠੇ ਤੇ ਉਹ ਸੂਟ ਕੱਪੜਿਆਂ ਦੇ ਯਾਦ ਨਾਲ ਚਾਹ ਕੇ ਵੀ ਨਾ ਲਿਆਂਦੀ ਹੋਈ ਤਾਂ ਮੈਂ ਤੇ ਛੋਟਿਆਂ ਨਾਲ ਤੇ ਵਿਛਾ ਛੜਨਾ ਹੈ ਉਹ ਨਹੀਂ ਨਹੀਂ ਉਹ ਜਿਹੜਾ ਨਾ ਕਿਨਾ ਉਹ ਦੁਕਾਨ ਵਾਲਾ ਦਰਜ਼ੀ ਦਰਜ਼ੀ ਉਹ ਇਸਤਰੀ ਕਰਨ ਲੱਗਾ ਸੜ ਗਿਆ ਹੋਰ ਕੋ ਲੈ ਲੈਣੀ ਹੈ ਮੇਰਾ ਨਵਾਂ ਸੂਟ ਸੜ ਗਿਆ ਤੈਨੂੰ ਮੌਤ ਪਵੇ ਇਨਸ਼ਾਅੱਲਾ ਹਲਾ ਠੀਕ ਹੈ ਮੈਂ ਮੋੜ ਮੈਂ ਅੰਦਾ ਪਿਆ ਮੈਂ ਤੈਨੂੰ ਤੱਤੀ ਇਸਤਰੀ ਨਾਲ ਛੱਡਣਾ ਮੇਰਾ ਰੜਾ ਵੇ ਜਨਾਬ ਦੇ ਵਿੱਚ ਕਾਰ ਆ ਚੰਗਾ ਮੈਂ ਨਾ ਮੈਂ ਮੋੜ ਜਾ ਉਸੇ ਕੋਲ ਜਾ ਮੈਂ ਨਾ ਚਾਹ ਮੈਂ ਤੇਰੀ ਡੋੜੀ ਮੈਂ ਨਾ ਮੋ ਹਲਾ ਉਹਦੂ ਵੇਖ ਤੇਰੀ ਜਾੜ ਜਾ ਵੇ ਤੇਰਾ ਕੱਖ ਨਾ ਰਵੇ ਤੇਰੇ ਸਤੇ ਬਿਰਾ ਮਰੇਣ ਉਹ ਤੈਨੂੰ ਆਏ ਵੀ ਨਾ ਲੱਗਾ ਫੋਨ ਕਰਨ ਦਾ ਤੈਨੂੰ ਹੋਰ ਟਾਈਮ ਹੀ ਕੋਈ ਨਹੀਂ ਲੱਗਾ ਉੱਥੇ ਤੈਨੂੰ ਮੈਂ ਅੱਗੇ ਭੌਕਿਆ ਤੇ ਹੁਣ ਮੈਂ ਕਿ ਉਸੇ ਕੋਲ ਤੇ ਉਸੇ ਨੂੰ ਜਾ ਕੇ ਤੇ ਵਿਖਾ ਹਾਂ ਕਾਈ ਨਹੀਂ ਲੋੜ ਮੈਨੂੰ ਹੈ ਤਾਂ ਨਾ ਮਾਸਟੇ ਆਈ ਨਾ ਹਾਂ ਤੇ ਤੂੰ ਅਚਾਲ ਬਾਤਿਆ ਮੇਰੇ ਨਾਲ ਨਾ ਚੱਲੀ ਮੈਂ ਉਹ ਨਾਲ ਡਰਾਮਾ ਕੀਤਾ ਤੂੰ ਜਾਤਾ ਮੈਂ ਨਹੀਂ ਤੇ ਮੈਂ ਫੋਨ ਹੁਣ ਬੰਦਾ ਪਿਆ ਬਿਲਕੁਲ ਮੈਂ ਬੰਦ ਨਹੀਂ ਮੈਂ ਫੋਨ ਬੰਨਾ ਤਾਂ ਮੋੜ ਮੋਟੇ ਨਾਲ ਗੱਲ ਕਿਵੇਂ ਹੋ ਸੀਗੇ ਨਾ ਹੋ ਸੀ ਹੁਣ ਮੈਂ ਤੇਰੇ ਨਾਲ ਕਰ ਨਹੀਂ ਸਕਦੀ ਨਾ ਮੈਨੂੰ ਕਾ ਤੇਰੀ ਜੋੜ ਬੋਲ ਮੈਨੂੰ ਬੋਲ ਇੰਜ ਕਾ ਲੋ ਬੋਲ ਮੈਂ ਸ਼ਾਮੀ ਜਾ ਕੇ ਮੈਂ ਸਪਰੇ ਪੀ ਛੜਨਾ ਅੱਜ ਮੋੜ ਘਰ ਬਾਹਰ ਨਹੀਂ ਕੋਈ ਨਹੀਂ ਜਾਣਾ ਜੇ ਤੋ ਲੜ ਕੇ ਮੈਨੂੰ ਕਰਨਾ ਹੈ ਉਹਦੇ ਕੱਪੜੇ ਇਸਤਰੀ ਕਰਾਈਨਾ ਧੋਬੀਆਂ ਕੋਲੋ ਉਹਦਾ ਸਿਵਾਈਨਾ ਦਰਜ਼ੀਆਂ ਕੋਲੋ ਹਾਂ ਤੇ ਮੈਨੂੰ ਤੂੰ ਪਿਆਨਾ ਜੇ ਆਖੇ ਮੈਂ ਮੋੜ ਆਖੇ ਤਾਂ ਰਾਨ ਨੂੰ ਦੇ ਛੱਡਾ ਨਾ ਨਾ ਉਹ ਮੈਂ ਦਰਜ਼ੀਆਂ ਕੋਲੋ ਸਿਵਾਇਆ ਉਹਦਾ ਸੂਟ ਤੇਰਾ ਸੂਟ ਦਰਜ਼ੀਆਂ ਕੋਲੋ ਕਿਉਂਕਿ ਤੇਰੇ ਕੱਪੜੇ ਨੂੰ ਹੱਥ ਸਵਾਣੀ ਦਾ ਲੱਗੇ ਬਰਾਦਾ ਨਾ ਲੱਗੇ ਐਸ ਵਾਸਤੇ ਬਸ ਠੀਕ ਹੈ ਮਿੱਠੀਆਂ ਮਿੱਠੀਆਂ ਗੱਲਾਂ ਕਰਕੇ ਵਿਲਾ ਲਿਆ ਕਰ ਮੈਨੂੰ ਹਲਾ ਹੁਣ ਇਹ ਦੱਸ ਹੁਣ ਕਾ ਖਾਣ ਦੀ ਲਾਇਆ ਵੀ ਹੈ ਕਿਉਂਕਿ ਕਾਵਲ ਨੂੰ ਜਾਵਣ ਦੇ ਵੀ ਕਿਉਂਕਿ ਆ ਟਾਈਮ ਕਾਵਲ ਗੋਸ਼ਤ ਖਵਾਉਂ ਨਹੀਂ ਨਹੀਂ ਕਿਤੇ ਗੋਸ਼ਤ ਮੈਂ ਟਿੰਡੇ ਜਾਂ ਠੋਕਣੇ ਨੂੰ ਪਕਾਈ ਸੀ ਬਲਕਿ ਆਲੂ ਵਿੱਚ ਘੱਟ ਕੇ ਪਕਾਈ ਸੀਗੇ ਕਿਉਂਕਿ ਮੈਥੋਂ ਗੋਸ਼ਤ ਨਹੀਂ ਹੁੰਦੀ ਉਹ ਕੱਟੇ ਦਾ ਗੋਸ਼ਤ ਪੂਰਾ ਮਹਿੰਦੇ ਪੈਸੇ ਮੈਂ ਆਪੇ ਮੰਗਾ ਲਈ ਸਕਾਸ਼ਾ ਤੂੰ ਜਾ ਉਹਦੀਆਂ ਸੋਣ ਤੈਨੂੰ ਮਜਬੂਰੀਆਂ ਖਾ ਗਈਆਂ ਮੈਨੂੰ ਹੁਣ ਇੰਨੀ ਲੱਗਦਾ ਮੂੰਹ ਵਾਲਿਆ ਮੈਨੂੰ ਦਿਹਾੜੀ ਕਾਈ ਨਹੀਂ ਦਿੱਤੀ ਨਹੀਂ ਨਹੀਂ ਹੈ ਆਪਾ ਦੇ ਹਟਾ ਦੇ ਤੇਰੇ ਕਾਂ ਤਾਂ ਮੈਂ ਲਾਜ਼ਮੀ ਲੈ ਕੇ ਉਹਨਾਂ ਭਾਵੇਂ ਮੈਨੂੰ ਐਡਵਾਂਸ ਲੈਣੇ ਪਵੇ ਦਿਹਾੜੀ ਕਿਤਨੀ ਹੈ ਗੱਲ 2000 ਹੈ ਤੇ ਉਹਨਾਂ ਆਖਿਆ ਬੇ ਹਜ਼ਾਰ ਹੁਣ ਜਾ ਦੇਂਦਾ ਉਸ ਨਹੀਂ ਨਹੀਂ ਦੋ ਦੀ ਕੋਨ ਦਿੱਤੇ ਸਾ ਕਿਹਾ ਹਜ਼ਾਰ ਹੈ ਜਮੀ 5000 ਇਕੱਠਾ ਲੈ ਲੈ ਮਕਾ ਲਾਜ਼ਮੀ ਲੈ ਕੇ ਆਵੇ ਸੁਣ ਮੈਂ ਉੱਥੇ ਵੇਖ ਆਈਆਂ ਬੋਣੀ ਇੱਕ ਸੂਟ ਹਲਾ 500 ਦਾ ਮੈਨੂੰ ਬਹੁਤ ਪਸੰਦ ਆ ਗਿਆ ਹਾਂ ਉਹ ਦਮੀ 500 ਮੈਂ ਦੇਵਣੇ ਤੋਂ ਸੂਟ ਮੈਂ ਚਾਲਣ ਮੈਂ ਕਢਾ ਕੇ ਵੱਖਰਾ ਰਖਾ ਆਈ ਜੇ ਆਪਾਂ ਨਾ ਬਤੇਰੇ ਸੋ
ਪੀਲਾ ਸੂਟ ਲਟਕਦਾ ਹੈ ਸੁਣ ਸੁਣ ਮੇਰਾ ਦਿਲ ਆ ਮੈਂ ਵੀ ਵੇਚ ਛੱਡਾ ਪਰ ਨਾ ਵੇਚੀ ਉਹਨੂੰ ਗੱਲ ਤੇਰਾ ਕੋਈ ਨੀ ਹੋਣਾ ਮੁੜ ਮੈਂ ਵੇਚੂ ਕੋਈ ਨੀ ਮੈਂ ਤਮੀ ਭੇਜ ਦੋ ਨਾ ਰੁਪਇਆ 5,000 ਦੇ ਤਾਂ ਮੈਂ ਸੀਮੈਂਟ ਨੂੰ ਹੱਥ ਲਾਵਣਾ ਸਮਝ ਆ ਗਏ ਤੇ ਹੁਣ ਮੈਨੂੰ ਲੱਤ ਟੱਪਣ ਪਵੇ ਬੰਦਾ ਬਦਨਾਮੀ ਫੈਲੀ ਆਉਂਦੀ ਹੈ ਕਿਉਂਕਿ ਸਾਡਾ ਸੋਹਣਾ ਵਕਤ ਗੁਜ਼ਰਦਾ ਮੈਂ ਵੀ ਉਹ ਆਦੀ ਪਈਆਂ ਮੈਂ ਵਗ ਜਾ ਨਹੀਂ ਮੈਂ ਹੁਣ ਜਾਂਦਾ ਪਿਆ ਹਾਂ ਛੂਰ ਮੇਰਾ ਆਉਣ ਵਾਲਾ ਤੇ ਮੋੜ ਆਖਸੀ ਭਈਏ ਕੋ ਬੈਲੈਂਸ ਵੀ ਖਰਾਬ ਮੈਂ ਨਹੀਂ ਥਾਈ ਬੈਠਾ ਮੈਂ ਬੈਲੈਂਸ ਵੀ ਖਰਾਬ ਤੂੰ ਤਾਂ ਬਸ ਨਹੀਂ ਪੁਛਤੀ ਕਾਈ ਨੂੰ ਪਤਾ ਨਹੀਂ ਜੇ ਸਰ ਮੈਂ ਫੋਨ ਮੈਂ ਤੇ ਇਸ ਤੋਂ ਨਹੀਂ ਬੈਲੈਂਸ ਆਖਿਆ ਤੇ ਮੋੜ ਜੱਟ ਨੂੰ ਇਹ ਨਾ ਆਖੇ ਕਿ ਬੈਲੈਂਸ ਕਰਾਈ ਰੱਖ ਦੇ ਤੂੰ ਉਡਾਈਂਦੀ ਕਿਦੇ ਅੱਛੂ ਔਰ ਰਾਤੀ ਸਾਰੀ ਰਾਤ ਗੇਮਾਂ ਖੇਡਦਾ ਹੈ ਉਹ ਤਵਾ ਹੋ ਵੈਂਦਾ ਬੈਲੈਂਸ ਸਾਰਾ ਚਲੋ ਕੋਈ ਨਹੀਂ ਮੈਂ ਫਾਈਕਟ ਕਰਾਈ ਸੰਗਿਆ ਤੇ ਨਾਲੇ ਛੋਟੀ ਛੋਟੀ ਵੀ ਇੱਕ ਪਾਸੇ ਰੱਖਿਆ ਕਰੋ ਬੰਦਾ ਲੱਗਦਾ ਕਿਸ ਵੇਲੇ ਬੰਦਾ ਦਿਮਾਗ ਖਰਾਬ ਹੋ ਜਾਵੇ ਤੈਨੂੰ ਕਾਵੜ ਕਾਈ ਹੋਣੀ ਤੋ ਮੇਰਾ ਚਾਮ ਛੇਕ ਲੈਣਾ ਮੈਂ ਇਸ ਤੋਂ ਬਹੁਤ ਡਰਦਾ ਹਾਂ ਵਕੀ ਮੈਨੂੰ ਤੇਰੇ ਤੇ ਕਿਹੜੀਆਂ ਕਾਵੜਾਂ ਤੈਨੂੰ ਪਤਾ ਹੀ ਹੈ ਤੇਰੇ ਨਾਲ ਮੇਰੀ ਜ਼ਿੰਦਗੀ ਗੁਜ਼ਰਦੀ ਪਈ ਹੈ ਇਸੇ ਮਗਰ ਤਾਂ ਨਾ ਮੈਂ ਹਰ ਪਾਸ ਸੋਣ ਮਰਿੰਦਾ ਪਿਆ ਚਲੋ ਤੇਰੀ ਖਾਤਰ ਮੈਂ ਨਾ ਮੇਰਾ ਚਾਮ ਤੇ ਪਹਿਲੇ ਕਾ ਮੈਂ ਨਾ ਮੈਂ ਤੇਰੇ ਪਿੱਛੇ ਨਾ ਇੱਕ ਗੋਲੀ ਨਹੀਂ ਚੱਲ ਸਕਦਾ ਕਿਉਂਕਿ ਉਹਦੀ ਪੀੜ ਹੁੰਦੀ ਹੈ ਜ਼ਹਿਰ ਮੈਂ ਲੈ ਸਕਦਾ ਮੈਂ ਕਦੀ ਪਰਵਾਹ ਨੀ ਕਿਸੇ ਦੀ ਰੱਖੀ ਮੈਨੂੰ ਪਤਾ ਮੇਰੀ ਜਦੋਂ ਸਾਰੀਆਂ ਜ਼ਰੂਰਤਾਂ ਤੂੰ ਪੂਰੀਆਂ ਕੀਤੀ ਖਲਾ ਮੈਨੂੰ ਕਿਸੇ ਦੀ ਕਿਹੜੀ ਲੋੜ ਜੈਸੇ ਤੂੰ ਮੋਢੇ ਰੱਖ ਲੈਣਾ ਮੇਰੀਆਂ ਸਾਰੀਆਂ ਥਕਾਵਟਾਂ ਖਤਮ ਹੋ ਜਾਂਦੀਆਂ ਮੈਂ ਨਾ ਹੁਣ ਮੈਨੂੰ ਦੁੱਖ ਸੋ ਕੇ ਮੈਂ ਹੁਣ ਵੀ ਹਾਂ ਮੈਂ ਨਾ ਮੈਂ ਪਹਿਲੇ ਪੈ ਕੇ ਤੇ ਮੋੜ ਗੋਸ਼ ਉਤਰੀ ਹੈ ਹਾਂ ਠੀਕ ਪਰ ਬੁੱਢਾ ਠਰਕੀ ਕੋ ਜਿਹਨਾਂ ਬਲਾ ਵੀ ਜਿਹਨਾਂ ਉਮਰ ਵੇਖ ਆਪਣੇ ਗੱਲ ਕਰੇ ਮੂੰਹ ਚ ਥੁੱਕਾਂ ਪਈਆਂ ਨਿਕਲਦੀਆਂ ਸਹੀ ਆ ਦਿਨ ਮਰਦ ਰੰਗਾ ਚਬਲ ਬੰਦਾ ਕੋਈ ਨੇ ਮੁੜ ਆ ਦਿਨ ਔਰਤ ਦਾ ਕੁੱਲ ਗਿੱਤੇ ਚ ਮੈਂ ਵੇਖੋ ਤੁਸੀਂ ਸਾਰਿਆਂ ਨੂੰ ਚਗਲ ਬਣਾਈ ਬੈਠੀ ਚਗਲ ਤੁਸੀਂ ਹੋਈ ਆ ਮੈਂ ਮੈਂ ਤੇ ਆਪਣਾ ਘਰ ਚਲਾਉਣਾ ਨਿੱਕਾ ਜਿਹਾ ਫੁੱਲ ਮਸੂਮ ਬਾਹ ਲਈ ਨੂੰ ਤੇ ਮੈਂ ਚਾਹੁੰਦੀ ਹਾਂ ਵੀ ਇਹ ਕਿਸੇ ਦੇ ਮੂੰਹ ਵੱਲੋਂ ਨਾ ਵੇਖ ਕੇ ਮੈਂ ਤੇ ਬਈ ਆਪਣਾ ਘਰ ਚਲਾਉਣਾ ਭਾਵੇਂ ਤੁਹਾਡਾ ਮੂੰਹ ਕੁੱਟ ਕੇ ਲੈਣਾ ਪਿਆ ਤੇ ਭਾਵੇਂ ਤੁਹਾਨੂੰ ਹੱਥ ਲਾਇਆ ਕੀ ਹੁੰਦਾ ਵਿਰਾਜ ਤਾਂ ਵਿਰਾ ਨੂੰ ਹੀ ਤਾਂ ਬੰਦਾ ਹੱਥ ਲਾ ਲੈਂਦਾ ਆਪਣਾ ਪੁੱਤਰ ਕੁਛ ਲਾਇਆ ਉਸ ਤੋਂ ਉਹ ਪਕਾਈ ਸਾ ਤੇ ਖਾਸ ਤੇਰੇ ਮੂੰਹ ਵਿੱਚ ਦੇਸਾਂ ਹੱਡੀ ਖਲੋਂਦਾ ਨਹੀਂ ਪਿਆ ਅਸਲਾਮ ਅਲੈਕੁਮ ਵਾਲੇਕੁਮ ਅਸਲਾਮ ਮਾਸ਼ਾਅੱਲਾ ਬਸ ਮੈਂ ਕੀ ਦੱਸਾਂ ਤੈਨੂੰ ਬੰਦਾ ਬੇਚੈਨ ਹੋ ਜਾਂਦਾ ਇੱਕ ਗੱਲ ਮੈਂ ਵੇਖੀ ਸਾਰੀ ਕਾਇਨਾਤ ਕਿਸੇ ਦੇ ਪਿੱਛੇ ਭੱਜੇ ਨਾ ਤੇ ਉਹ ਬੰਦਾ ਕਿਸੇ ਹੋਰ ਦੇ ਪਿੱਛੇ ਭੱਜੇ ਉਸ ਬੰਦੇ ਨੇ ਤਾਂ ਮੁੰਡਾ ਕਰੇ ਖੁਦਾ ਹੀ ਵੇਖ ਸਕਦਾ ਬੰਦੇ ਤੂੰ ਤਾਂ ਬਰਦਾਸ਼ਤ ਨਹੀਂ ਹੁੰਦਾ ਇਹ ਇੱਕ ਬੰਦੇ ਵਾਲੀ ਤੇ ਗੱਲ ਮੰਨਣ ਵਾਲੀ ਕਾਇਨਾਤ ਵਾਲੀ ਗੱਲ ਨਹੀਂ ਮੰਨਣ ਵਾਲੀ ਕਾਇਨਾਤ ਕਿਉਂ ਕਿਹਦੇ ਪਿੱਛੇ ਬਣੀ ਹੋਈ ਇੱਕ ਗੱਲ ਕਰਦੀ ਅਸਾਂ ਮਿਸਾਲ ਹੈ ਦੁਨੀਆ ਕਿਸੇ ਹੋਰ ਨੂੰ ਚਾਹੁੰਦੀ ਹੋਵੇ ਨਾ ਤੇ ਉਹ ਬੰਦਾ ਅੱਗਾ ਕਿਸੇ ਹੋਰ ਨੂੰ ਚਾਹੁੰਦਾ ਉਸ ਬੰਦੇ ਦੇ ਤਾਂ ਐਟੀਟਿਊਡ ਹੀ ਨਹੀਂ ਵੇਖ ਕੇ ਜਾਂਦਾ ਹਾਏ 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 ਗੱਲ ਪਤਾ ਕੀ ਹੈ ਉਹਨੇ ਦਿਲ ਤਾਂ ਨਾ ਭਰ ਗਿਆ ਮੈਂ ਇੱਥੋਂ ਨਹੀਂ ਨਹੀਂ ਐਡਾ ਬਦਲ ਗਿਆ ਮੈਂ ਉਹ ਵਾਦੇ ਉਹ ਲਾਰੇ ਉਹ ਸਾਰੇ ਕਿਹਦੇ ਦੇ ਤੈਨੂੰ ਯਾਦ ਹੈ ਜਦੋਂ ਮੇਰਾ ਘਰ ਵਾਲਾ ਬਿਮਾਰ ਹੋਇਆ ਤਾਂ ਤੁਹਾਨੂੰ ਮੈਨੂੰ ਆਖਿਆ ਮੈਂ ਹੁਣ ਕਾਸ਼ਾ ਨਾ ਲਾ ਪਾਟੋ ਇਸ ਮਰ ਜਾਵਣੇ ਕਮਲੀਏ ਮੇਰਾ ਦਿਲ ਤਾਂ ਅੱਜ ਮੈਂ ਬੋਲਾਂ ਹੁਣ ਤਾਂ ਤੂੰ ਸੁਣਿਆ ਲੇਕਿਨ ਤੁਸੀਂ ਤਾਂ ਗੇਮ ਹੀ ਉਲਟੀ ਕਰ ਛੱਡੀ ਅੱਜ ਮੈਂ ਸੁਣਦਾ ਪਿਆ ਤੁਸੀਂ ਮੇਰੇ ਤਾਂ ਕੰਨੀ ਤਰਸ ਧਿਆਨ ਕੇ ਕਦੀ ਤੂੰ ਬੋਲਿਆ ਤੇ ਮੈਂ ਸੁਣਾ ਪਰ ਜਿਹੜਾ ਲਫ਼ਜ਼ ਸੁਣਨਾ ਚਾਹੁੰਦੀ ਆ ਉਹ ਤੂੰ ਕਦੀ ਬੋਲਿਆ ਹੀ ਨਹੀਂ ਮੈਂ ਸਾਰੇ ਫੈਸਲੇ ਕਰ ਲੈਣਾ ਆਪਣੀ ਜ਼ਿੰਦਗੀ ਦੇ ਉਹ ਕਿਹੜੇ ਤੇ ਉਹ ਇਹ ਕਿ ਮੈਂ ਤੇਰੇ ਨਾਲ ਹੁਣ ਐਸੀ ਗੱਲ ਕਰਨਾ ਚਾਹੁੰਦਾ ਹੋ ਸਕਦਾ ਉਹ ਸੁਣ ਕੇ ਖੁਸ਼ੀ ਤੋਂ ਤੁਸੀਂ ਪਾਗਲ ਹੀ ਹੋ ਜਾ ਮੇਰੀ ਇੱਕ ਗੱਲ ਸੁਣ ਲਾ ਮੈਨੂੰ ਜਵਾਬ ਨਾ ਦੇਵੀਂ ਪਰ ਅੱਜ ਮੈਂ ਤੇਰੀ ਹਕੀਕਤ ਦੱਸਦੀ ਪਈ ਅੱਜ ਅਗਰ ਤੂੰ ਮੈਨੂੰ ਜਵਾਬ ਦਿੱਤਾ ਨਾ ਮੈਂ ਭੁੱਲ ਜਾ ਸਕੇ ਮੇਰਾ ਪੁੱਤਰ ਵੀ ਹੈ ਮੈਂ ਆਪਣੇ ਆਪ ਨੂੰ ਸਾਈਂ ਖਲੋਤੀਆਂ ਦਾਤਰੀ ਚਾਹ ਕੇ ਤੇ ਮੈਂ ਆਪਣਾ ਡੇਢ ਪਾੜ ਸਕਣਾ ਯਾਦ ਰੱਖੀ ਕਮਲੀਏ ਮੈਂ ਸਾਰੇ ਘਰ ਵਾਲੇ ਨੂੰ ਜਵਾਬ ਦਿਆਂ ਰਿਸ਼ਤੇ ਤੋਂ ਮੈਂ ਆਖਿਆ ਮੈਂ ਕਰਨਾ ਤਾਂ ਆਲੀਆ ਨਾਲ ਕਰਨਾ ਸਾਡਾ
तू बस इज्जत दे च घर है ना। बस एक गल दा मैं डर है, ओ तू मेरा डर है ना ओ खत्म कर दे। सारी जिंदगी मैं तेरा साथ दे सा हर दुख सुख के नाल, आ तेरे पुत्र नु मैं अपना पुत्र समझ लंगा। ओके रे दा दस भाई, मेरे अलावा तेरी जिंदगी दे विच कोई होर शख्स है? की मतलब? मतलब जेड़ा तेरा माजी है गुजरया वेला ओदे च कोई ऐसा शख्स है जिदे नाल तेरा हुण भी हेलो है रब? मेरी गल सुन, मैं जिंदगी दे विच अगर प्यार कीता ते तैनू कीता, यकीन कर जा, बाकी किसे ने मैं लाना ती ना करें दी। और मेरी वास्ते इन्ने सारी दुनिया जिवे के प्यो ते बिरा होंदे। यकीन मन, मैं आ जेड़े पिछले टाइम गुजारे मैं पता है, हुन मौलवी नु करे ना फोन ते नसीब दे मगरब दी नमाज पढ़ के ना जेड़ा है। अस्सलाम वालेकुम जी। वालेकुम अस्सलाम। हां जी के हाल है? गां सुई आए ते मैं आके बोड़ी ले जाऊं। अच्छा भाई, कौन है गवाडी है? नो ते दूसरा है, आई ते रख देवा जी, आई ताई रख दे तंदूरी ते गवाडी। ए की लगदा है बिरात ने? नहीं बिरा मेरा की दुख है, बिरात ने दिमाग ठीक है तेरा? कौन है वे कमलिया? कूलर चाचा मेरी गल मैं तू पुछनी बौली किसे दरबार ते तो देवनी चढ़ावा इत चढ़ा पे गवाडिया बंदे शायद लेंदे ने कोई नवी गल पहला नारा ओ दरबार से दिवींदा तू और लाके मुंह चाह तू दस दे तू यारवीं का तो अच्छा ही पता है मेनू प्यार करें ने ते मैं इस नाल निकाह करना चाहनी है जी। हां तू भी करदा इनू? कूड़ मारे कम दिन दस का पता की अगे अद्धा घंटा तक मेरी जान आ ते हुण मैनूं मालूम हुंदा है पराई हो तेरा काक चल रहा है। एक मिनट च दस आ केड़ी शाय हुण तू दस। पता नहीं केड़ी शाय मैनूं खड़ी जा लग ला ला ते मेरे ते ओ चार पांच दे बल्कि दो हफ्ते पहले तो मैं दित्ती आ भई ए तस्बीह। निकाह करके सारी दुनिया का मुंह बंद कर लावा बीमार शराब पींदा होया जुआ खेड़े जेड़े वादे मेरे नाल कीते तेरे नाल मैं वादे करने के बुढ़ी घोड़ी ते लाल लगाम ते साडे नाल फराड केड़ा फराड तेरा पो मेरा पोत्रो आ तेरी मां जे एक नंबर दी चाल बाज औरत है।
पिछले पारे अस्या गल जवान तेरा कख कंडा ना रहे तू तो भैन है मेरी जिंदगी दे विच कोई भी नहीं मेरा निका जहा पोतरा इतने मेरे घर के हालात नाल के मैं इन्हू पाल सका मैं वो एक उन्हू वापस देने काका उरा तू मेरी गल मेरी पहले गल सुन तेन मेरी कसम मेरा मरे हुआ मुंह वेख से मैं बाबे ने बाबा सदेनी है ना देंदे लेकिन और मैं किस नु दादा मेरी कसम मैं उन्हू बाबा सदेनी है देंदे मेरे पोतर को पूछना मैं उन्हू बाबा सदेनी है और जिस वर तो आख्या बया चाचा के मैं तेन की आख्या चाचा बहु मंगड़ आया साडे को चाचा ही सदया मैं चाचा सदया आलिया मेरी गल सुन मैनू अपने खुदा तरसी करके ते अल्लाह वास्ता करके सदका दे जांदे आ 1500 रुपए मैं जेड़ा बालां दा ए तू इनू दसेनी है वे सदका दे जांदे जेड़ा उनां दा लै जानो सदका रे ना हले बंदे कोल बेरोजगारी होवे ना इहदा मतलब ए नहीं हुंदा वे किसे ते गला डोरे पाए या चालबाजी शुरू कर दित्ती भावें वड्डी उम्र दा भावें निक्की उम्र दा मैं तेन वादा कीता पर मैं तेन इज्जत नाल अपने घर लै जासां ते तेरी सारियां जरूरतां पूरियां करसां तेरी वी तेरे पुत्तर नाल मैं वी अज तक उस गल ते ही बैठी आ मैं तेरी आस ला के बैठी आ इन्हां नूं क्यों लारा लाया या इन्हां दे दिल च अरमान जाग गया मैं कसम खावण नूं तैयार आ दे मां घर वेंदा पे मैं कदी ना नाक होवे के मैं तुहाडे नाल शादी करे सां या कदी मैं ए ज़हन च गल सोची होवे मेरी गल ते यकीन कर जा के मेरे दिल च ही आस है के मैं निकाह तेरे नाल कैसा मेरे अगे पुत्तर खलोता मैं जो कीता बस इस डेढ़ दी खातर कीता कि अपना निक्का जिहा पोतर मैं इस दा गुजारा चलाई ते जे मैं अपना हजी सामने नन हाथ ही लावण दित्तो होवे ते शाला मैनू कबर ही नसीब ना होवे ओए ओना ता अपने जमीर गंदे कर लै ना मौत मरना ही ता निकाह कर ला पुत्रा जे न मरना ते चुप करके नस जाए सारा कुछ किया मेरे डेढ़ पिछे की तेन सची मोहब्बत करे नी शहजाद उत्ते आसमान थले जमीन दरमियान टाइम याद रख ला सलाम ही किसे नहीं देना आज तू बाद तेरा मेरा बिला हो शादी तलाक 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 कमाई पता लगा मैं बगैरत मेरे मां बगैरत बनाया करनी है नाले मैं बस लालच चाह के चलो तू कमा नहीं सकता मैं किदे काम कर सकता
अस्सलामुअलैकुम गाइस, मैं हूं आलिया मलिक और इस वक्त आप देख रहे हैं आलिया मलिक ओरिजिनल मांझी ऑफिशियल की टीम आपके सामने। सबसे पहले तो आप सबका बहुत शुक्रिया, थैंक यू सो मच। आप सबने काफ़ी हमें सपोर्ट की और आपके सपोर्ट से अल्हम्दुलिल्लाह हम कामयाब हो रहे हैं और अपना काम शुरू किया हुआ है हमने, क्योंकि आपके कमेंट्स और आपका ये जो हमें लाइक करना है इससे हमें काफ़ी ताकत मिल जाती है और हमें हौसला अफजाई हमारी भी हो जाती है कि हम चाहते हैं कि अच्छे से अच्छा काम करें। तो आज आपने वीडियो देखी है चालबाज औरत और आपने देखा है कि किस तरह एक औरत अपने किरदार को कितना ही खुद ही कीचड़ में डबो देती है और किस तरह करके ये मर्द तो मर्द होते हैं लेकिन औरत चाहे तो अपनी इज्जत समेट सकती है, चाहे तो उसे उछाल सकती है। शादी करना या निकाह करना कोई जुर्म नहीं है, इस्लाम में भी है निकाह कर लो, हराम खाने से बेहतर है बच जाओ। और जैसे कि हम आजकल के बच्चों से बात छुपाते हैं, बच्चे जो होते हैं ना यकीन करें कि इनको सब बातों का पता होता है, बस ये सवाल नहीं माँ बाप से कर सकते, लेकिन जब इनको मौका मिलता है ये फिर कोई मौका छोड़ते नहीं है, वो हर एक सवाल माँ बाप से पूछते हैं करते हैं कि जिनका उन लोगों ने उन पर असर डाला हुआ था या बातें की हुई थी। तो बेशतर यही है कोशिश किया करें कि निकाह इस्लाम में जहज निकाह कर लें, ये हराम की कमाई से बेहतर है कि आप अपने बच्चों से ये हराम की कमाई दूर रखें। और इस तरह करके हर मर्द के साथ चाल चलना, औरत की इज्जत तो तभी खराब हो जाती है जब कोई गैर मर्द उसके घर में दाखिल होता है, उसमें फिर बच्चा क्या हाथ लगाना या छूना या ना लगाना, बात तो एक ही है ना। हम तो किसी मर्द के बारे में जहन में ख्याल लाते हैं तो भी नीयत तो खराब हो जाती है या हमारे लिए हराम हो जाता है। तो मर्द अगर दुनिया से चला जाए तो औरत को बेहतर तो यही है कि निकाह कर ले, नहीं तो फिर अपने बच्चों की इज्जत की खातिर कम से कम अपने आप को संवार के और ढक के रखें, क्योंकि मर्द तो पहले भी वो होते हैं इस तरह के, अगर किसी को लिफ्ट मिलाएं तो वो फिर अपनी उम्र नहीं देखते कि मेरी उम्र क्या, उनको बस यही पता है कि लड़की हमारे साथ हंस रही है खेल रही है तो क्यों ना हो हम भी उनके साथ फ्री हो जाएं। अपना घर बर्बाद करने पे आ जाते हैं लेकिन उनको ये नहीं पता कि हम भी अपनी आखिरत खराब कर रहे हैं। तो बहुत शुक्रिया, थैंक यू सो मच। वीडियोज अच्छी लगे तो कमेंट्स करके लाजमी बताना है और हमसे कोई गलती गुस्ताखी हो या गलत अल्फाज निकला मुंह से उसके लिए मैं माफी चाहती हूँ। और हमारे एक्टर इस वक्त हमारे साथ मौजूद है बाबा मोहम्मद यार भाई मुमताज, नोकिया 1100 भाई शहजाद और मोहसिन रजा हमारे कैमरामैन। और थैंक यू सो मच जी, हमारे तीन ही चैनल है जिनका नाम है आलिया मलिक ओरिजिनल मांझी ऑफिशियल, आलिया मलिक टीवी। उनको लाइक करने के लिए सब्सक्राइब करने के लिए बहुत शुक्रिया। पाकिस्तान पाक फौज अल्लाह हाफिज़।